मैं अमरिंदर कौर स्वागत कर रही हूँ थोड़ा सारियों का खिड़ी दोपहर के विच। वैल खिड़ी दोपहर के नाल नाल अज एक खास जी मुलाकात है साड़ी एक बार फिर हो जा रही है जी किमी वर्मा जी के नाल, बिकॉज असं सारे जानते हैं कि मिस एंड मिसिज पंजाबन USA दी जड़ियां तैयारियां ने किन्नियां जोरां शोरां दे नाल सब ने कीतियां, किन्ने सारे लोग हुम हुमा के पहुँचे ने इस इवेंट दे विच पार्टिसिपेट करन दे लई। की कुछ राइट नाउ चल रहा आ इस बारे अज आप मैम दे कोलों जाणांगे। तो 16 अक्टूबर दिन दूर नहीं हैगा, वाकई अज तो एग्जैक्ट एक महीने बाद फिनैले जिहड़ा आ ओह होएगा। सो फिनैले बारे गल्लां करांगे, थोड़ियां कोई शंकावां होणगियां तां तुसीं भी जरूर सवाल कर सकते हो। बहुत सारियां इहो जिहियां चीज़ां होणगियां जिन्हां बारे सानूं पहली बार इस इवेंट दे जरिए पता लगेगा, खास तौर पर वह पंजाबणा जिहड़ियां कि US दे विच रह रहियां ने, और खास तौर पर लॉकडाउन तो बाद जिहड़ा सानूं एक्सपोजर मिलना चाहिए सी, जिहड़ा उत्साह जिहड़ा साडा 2 साल तक साडे अंदर दबिया रहा उह सानूं बाहर उजागर करन दा मौका मिलेगा। वैल एक्चुअल ਦੇ ਵਿੱਚ ਗੱਲ ਸਿਰਫ ਇੰਨੀ ਨਹੀਂ ਹੁੰਦੀ, ਗੱਲ ਇੰਨੀ ਹੁੰਦੀ ਹੈ ਕਿ ਅਸੀਂ ਜਿਹੜੀਆਂ ਸਾਡੇ ਘਰਾਂ ਦੀਆਂ ਧੀਆਂ ਨੇ ਜਾਂ ਸਾਡੀਆਂ ਮਾਵਾਂ ਨੇ, ਸਾਨੂੰ ਉਹਨੂੰ ਖੁੱਲ੍ਹ ਕੇ ਐਕਸਪ੍ਰੈਸ ਕਰਨ ਦਾ ਕਦੇ ਮੌਕਾ ਜਿਹੜਾ ਆ ਉਹ ਬਹੁਤ ਘੱਟ ਮਿਲਦਾ। ਸੋ ਜਦੋਂ ਇਹੋ ਜਿਹੇ ਪਲੈਟਫਾਰਮ ਮਿਲਦੇ ਨੇ ਤਾਂ ਫਿਰ ਡੈਫੀਨੇਟਲੀ ਜੇ ਸਾਡੇ ਅੰਦਰ ਐਕਸਾਈਟਮੈਂਟ ਹੈ, ਸਾਡਾ ਜਿਹੜਾ ਮਾਹੌਲ ਹੈ ਉਹ ਇੰਨਾ ਕੁ ਪੋਜ਼ਿਟਿਵ ਹੈ, ਅਸੀਂ ਸੈਲਫ ਮੋਟੀਵੇਟਿਡ ਹੈਗੇ ਹਾਂ ਕਿ ਆਪਣੇ ਆਪ ਨੂੰ ਐਕਸਪ੍ਰੈਸ ਕਰ ਸਕੀਏ, ਤਾਂ ਫਿਰ ਡੈਫੀਨੇਟਲੀ ਇਹੋ ਜਿਹੇ ਪਲੈਟਫਾਰਮਸ ਜਿਹੜੇ ਨੇ ਸਾਡੇ ਲਈ ਮੀਲ ਪੱਥਰ ਸਾਬਿਤ ਹੁੰਦੇ ਨੇ। ਚਲੋ ਆਓ ਪਹਿਲਾਂ ਮਿਲ ਕੇ ਕਿਮੀ ਮੈਮ ਦਾ ਸਵਾਗਤ ਕਰਦੇ ਹਾਂ, ਜਾਣਾਂਗੇ ਉਹਨਾਂ ਦੇ ਕੋਲੋਂ ਕਿ ਕਿੱਥੋਂ ਤੱਕ ਪਹੁੰਚਿਆ ਜੀ ਇਵੈਂਟ ਅਤੇ ਕੀ ਕੁਝ ਖਾਸ ਜਿਹੜਾ ਆ ਹਾਲੇ ਸਾਡੇ ਲਈ ਹੋਰ ਆ ਰਿਹਾ ਸਰਪ੍ਰਾਈਜ਼ 'ਚ। ਵੈਲਕਮ ਮੈਮ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਖਿੜੀ ਦੁਪਹਿਰ 'ਚ। ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ ਅਤੇ ਸਾਰੇ ਦਰਸ਼ਕਾਂ ਨੂੰ, ਖਿੜੀ ਦੁਪਹਿਰ ਦੇ ਬੜੇ ਪਿਆਰੇ ਪਿਆਰੇ ਦਰਸ਼ਕ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਥੈਂਕ ਯੂ ਜੀ, ਥੈਂਕ ਯੂ ਸੋ ਮੱਚ ਮੈਮ। अच्छा, सारियां दी एक्साइटमेंट तो आप देखी ऑडिशंस दे विच बकायदा जस पंजाबी लाइव जिहड़ी कवरेज कर रहा है, थोड़ी आपदी एक्साइटमेंट बारे की ख्याल है थोड़ा? मेरी एक्साइटमेंट इतनी ज्यादा है, उतना जितनी उन्हें सारे दी ना उतनी मेरी उतनी ज्यादा है। सो इट्स जस्ट बहुत अच्छा लग रहा है, जितना सारी कम्युनिटी दी सपोर्ट मिल रही है, सारे बहुत एक्साइटेड ने, सानू मैसेजेस आंदे रहंदे ने टिकट्स लई कि जैसे आना जरूर है, ते पार्टिसिपेशन लई हुण भी बहुत सारी कॉल्स ने, सवेरे भी मैं कॉल अटेंड करके हटी हां, एंड आई एम लाइक यू नो हुण मेरी पूरियां ने पार्टिसिपेशन नहीं लग पड़ सकदी, सो इट्स नाइस, बहुत अच्छा लगदा। ओके, अच्छा 31 अगस्त नू जिहड़ी एंट्री सीगियां ओह क्लोज हो चुकियां, बहुत सारे लोग जिहड़े ने ओह सोचदे भी रहे होणगे, पर की पहला तो आप उन्होंने भी गल कर ली जे इस बार रह गए ने, भी उन्होंने स्कोप है अगले साल का? बिल्कुल हैगा, मैं ना उही कह रही थी, इनफैक्ट जस्ट पंजाबी नाल भी असीं डिस्कस कर रहे थे कि शायद सानूं एक होर पैजन करना चाहिए इस बार, लाइक 6 महीने विच एक होर करिए, बिकॉज डिमांड बहुत ज्यादा, तो वे लाइक ओके फाइन, यू नो इस बार आई थिंक डिमांड है कि असीं साल दी वेट नहीं करांगे, बरकरार रहना चाहिए, उदे लिए जरूरी भी है। जी अच्छा मैम, ऑडिशंस जिहड़े ने खत्म हो चुके ने, की कुछ खास जिहड़ा इन ऑडिशंस दे विच तुसी फेस कीता, कोई चैलेंजेस भी थोड़े लिए रहे, या किस तरह दा एक्सपीरियंस थोड़ा रहा जिहड़ियां अपनियां पंजाब दियां जम्मियां धीआं ने उधर सैटल ने, बहुत सारे कामकार होण दे बावजूद भी वह फिर भी पार्टिसिपेट करना चाहुंदियां ने, की तुसी महसूस कीता उहनां बारे? मैं बिल्कुल ही जो तुसी कह रहे हो ना कि सारे च एक्साइटमेंट बहुत ज्यादा, आई कुड टोटली फील इट कि सारियां इन्ना ज्यादा हम हुमा के सारे पहुंचे उन्हां दे रिहर्सल्स लई, ते बहुत अच्छा लगदा देख के कि आज पिछले साल कुछ कर नहीं सके सीगे, ते ओवरऑल एक ए बहुत सारे पार्टिसिपेंट्स ओ ने जिन्हां ने अज तक किसी स्टेज ते कुछ नहीं कीता, ते उन्हां नूं भी हुण इन्ना उत्साह हैगा कि इन्ना अच्छा मौका है, इन्ना सुनहरी मौका है, तो कहते भी असी सोचते होंगे कि असी कदे स्टेज से जाइए, असी दूजिया लिए ताड़ियां मारते हैं, असी स्टेज से जाइए कोई साढ़े लिए ताड़ियां मारे, एंड मतलब आंसू आ जाते मेरी अखा जो कुड़ियां गल्लां करदियां ने कि तुसी सानू वो चांस दे रहे हो, सो इट्स रियली नाइस। ऑडिशन दे मतलब रिहर्सल दे विच वो दस दिंदे ने अपने अपने एक्सपीरियंसेस भी उन्होंने हुण की फील हुंदा, एंड इन्ना तुसी ना मन्नोगे नहीं, तुसी आके देखो, तुसी विल बी सरप्राइज, इन्ना डिफरेंस हैगा जिद्दण उह पहले दिन रिहर्सल लई आईआं हैना, ते उन्होंने पहला एक अद्धा राउंड कीता, उस तों बाद बाय द टाइम लाइक 2 घंटे दे विच, 2 घंटे बाद उन्होंने लाइक फेक स्टेज असीं करदे हुंदे कि आ स्टेज है जी तुर के देखो, 2 घंटे दे विच ही डिफरेंट परसोना, मतलब बिल्कुल आए
एकदम सेट हो गए, बहुत अच्छा लगा, बहुत ही बढ़िया। ओके अच्छा, मतलब जेकर रोल मॉडल दी भी गल करिए, मैं जे ये कहां कि इस टाइम तुसी एक रोल मॉडल वाला जिहड़ा किरदार आ वो सारियां ही लेडीज़ दे लई निभा रहे हो, बिकॉज़ डेफिनेटली वो थोड़ू देखते आ रहे ने फिल्मों तो लैके गीतां दे विच थोड़ू देखते आ रहे ने, इवन राइट नाउ थोड़े नाल वो जिंदगी दी एक अजिही मंजिल सर करन जा रहे ने जिहदा वाकई ही उन्होंने शायद कदे सुपना भी ना देखिया होवे। उन्हें बहुत इतना परमात्मा दी मेहर है कि हाँ उन लोगों का इन्ना प्यार हैगा कि जी बहुत मैनू बहुत अच्छा फील होंगे और जी होर ज्यादा रिस्पॉन्सिबल फील होंगे कि हाँ मैं ये पैजेंट बहुत ही सोहने तरीके नाल आपा ये करना हैगा जी पूरे अचीवमेंट का। जी अच्छा मैम, जिहड़े ऑडिशंस तुसी कीते ने डेफिनेटली दे विच तीन कैटेगरी सीगियां है ना, मिस मिसेज एंड ग्रेस ऑफ पंजाब, जिहड़ा कि मैनूं पता लग्या कि ग्रेस ऑफ पंजाब इज़ नाउ बिकमिंग क्वीन ऑफ पंजाब। तुसी कुछ खास महसूस कीता या कोई अजिही औरत नूं किसी अजिही भैण नूं तुसी मिले होवो जिन्हां दी कोई स्टोरी या जिन्हां दी कोई गल तुसी शेयर करना चाहुंदे हो, मे बी विदाउट एनी नेम? ओके टोटली विदाउट एनी नेम दो स्टोरी शेयर कर दी। एक आई डोंट नो मे बी आई कीती कि नहीं कीती मैं पहला, हाँ वो एक लड़की जिन्हें मिस मिस दे विच पार्टिसिपेट कर रही है जी ते उन्होंने सानू कांटेक्ट किया और जो पूछया बे ना थोनू किदा पता लग गया, मैं सिर्फ नहीं जस्ट टीवी ते देखया होगा किदा देखया, ते वो कहंदी मेरे डैडी ने कहा कि तू इस पार्टिसिपेट कर, मतलब इट्स अ वेरी चेंज। मैंने बड़ी बड़ा माण हुंदा सोच के, कहिंदे डैडी कहिंदे बई क्योंकि उहदे डैडी गुरुद्वारा साहिब गए सी उत्थे मेरे मम्मी डैडी नूं मिले उत्थे पैजन दी गल हुई, हाँ मतलब पहला ये बहुत सीगा कि पेरेंट्स कहिंदे सी कि बेटा नहीं करना कुड़िया नु दूर रहो खास तौर पार्टी नहीं ते करना, जी एंड इट्स अ अदर वे अराउंड। कहिंदी मेरे पापा ने कहा कि बेटे दिस इज अ वेरी नाइस पैजेंट, बहुत रिस्पेक्टेबल बहुत वधिया पैजेंट हो रहा है और ये भी सारे नु पता है कि अपना विच कोई प्रमोटर कुछ नहीं है, हाँ इट्स ए मैं ही पैजेंट करवा रही है नाल मेरे मीडिया पार्टनर जस पंजाबी है, जी तो उन्होंने बहुत ज्यादा फेथ बहुत कॉन्फिडेंस लगता, सो जी इट्स रियली नाइस, वो मेरे बड़ा अच्छा लग गया सुन के। मेरा ना बकायदा जे सवाल सिगा कि कोई इस तरह दी भी कोई औरत आई है, कोई पार्टिसिपेंट आई है जिन्होंने ये कहा कि असी करना तो चाहते हाँ पर सानू घरों जिहड़ी मेल सपोर्ट है वो इमोशनल भी और अदरवाइज भी जिहड़ी सपोर्ट है वो सानू नहीं मिल रही। वो भी है कि बिल्कुल जिवें है ना लोगों के कई रंग होंगे ने नेचुरली अलग अलग तरह के डेफिनेटली लोग ने, जी वो हुण वो लड़की हाले पार्टिसिपेट नहीं कर रहीगी बिकॉज उसका वही सीगा कि मैं करना चाहनी हाँ मैं बिल्कुल इन हैगी हाँ मेरा बहुत मन करता है, जी कहिंदे पर मेरे घरदिया ने नहीं मनना, सो ओके इट्स जस्ट दैट शी कुडंट डू इट। मैं कहा भाई है ना मैं उन्होंने गल कर सकती हाँ बट मैं उन्होंने कह नहीं सकती कि तुम इनू पार्टिसिपेट जरूर करन दो कराओ, है जी ना इन द एंड थोड़ी मतलब अलग अलग ना फैमिली पोजीशंस होंदियां ने, तो जी वही देखने को मिलता है कि कितना मेनी डिफरेंट काइंड्स ऑफ पीपल, जी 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 तो होपफुली मैं चाहनी है कि जेडियां लड़कियां करना चाहंदियां ने लाइफ च अगे वधना चाहंदियां ने हाँ उन्हां हाँ दी फैमिली उन्हां दा साथ देवे बिल्कुल जी करे। जी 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 अच्छा मैम, डेफिनेटली वैसे तो जिहड़ा तुसी आप एक कदम चख्या आ ये काबिले तारीफ हैगा, बट फिर भी जेकर थोनू आप इस तरह दियां फैमिलीज़ नू अप्रोच करना पवे, बिकॉज़ एक्चुअल दे विच सारा जिहड़ा खेड़ा वो थॉट प्रोसेस दा ही हैगा, तां कि ये जिहड़ियां स्टोरीज़ ने जिवें तुसी पहला एक पॉजिटिव स्टोरी शेयर कीती नाल दी नाल एक नैगेटिव कीती, कि इन्हां लोकां दी तुसी फ्यूचर दे विच हेल्प लओगे कि जिहड़े जिहड़ियां कुड़ियां अपने आप नू एक्सप्रेस नहीं कर पा रहियां जां जिन्हां नू प्लेटफॉर्म जो लोड़ींदा मिलना चाहिए वो मिल नहीं रहा वो आने वाले टाइम 'च उन्हां नू मिलवाया जा सके? बिल्कुल एब्सोल्युटली, क्योंकि मैं चाहनी हाँ कि ऑफ कोर्स मैं मानती हूँ कि मैं एक तरह बहुत सारी लड़कियां दी आवाज़ हाँ हाँ पर दैट्स नॉट इनफ, मैं चाहनी हाँ कि मैं उन्हें सारी लड़कियां नू आवाज़ दूँ, जी उन्हें उन्हें दी अपनी आवाज़ नू सुनाने का दुनिया नू मौका मिले उन्हें नू हाँ मौका मिले, ते जी एब्सोल्युटली जो जिथे भी है जी कोई पोजिशन हैगी है कुछ हैगा वा अंदर मैं बिल्कुल खड़ी हाँ। एंड दूजा ही मैं कहना सी साड़ी ना मेरी जिहड़ी कंपनी जिहदे अंडर ये पेजेंट हो रहा है दैट्स अ नॉन प्रॉफिट, ते जी उहदे विच साडा गोल एक यही हैगा कि असी ओ संस्थावां नूं सपोर्ट करिए हाँ जिहड़ियां कि इदां दा जिहड़ा थॉट प्रोसेस हैगा मेंटल गैप हैगा वा जी इहनूं ओह डील करन, इहनूं लड़कियां नूं ज्यादा तों ज्यादा चांस मिले बिल्कुल। जी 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 अच्छा मैम, आपां जदों रिहर्सल्स दी तुसीं गल कीती कि रिहर्सल्स जिहड़ियां ने ऑलरेडी चल रहियां ने, मैं ये जानना चाहूँगी कि किन्नी देर हो गई चलदियां नूं, और जो लोग तुहाडे कोल फिजिकली रिहर्सल्स नहीं जॉइन कर पा रहे उहनां दे लई की फैसिलिटीज़ जिहड़ियां ने ओह पेजेंट दे विच हैगियां ने?
ਸਾਡੇ ਹਾਲੇ ਇੱਕ ਰਿਹਰਸਲ ਹੋਈ ਹੈ ਇੱਕ ਸੈਟਰਡੇ, ਹੁਣ ਸਾਡੀ ਸੈਕਿੰਡ ਹੋਏਗੀ ਸਪਟੈਂਬਰ 18 ਨੂੰ, ਓਕੇ 18th, ਜੀ ਤੇ ਉਹ ਵਾਲੀ ਬਹੁਤ ਇੰਪੋਰਟੈਂਟ ਰਿਹਰਸਲ ਹੈਗੀ ਹੈ, ਸਾਰੇ ਦੂਰੋਂ ਵੀ ਆ ਰਹੇ ਨੇ ਉਸ ਲਈ, ਪਰ ਹਾਂ ਬਾਕੀ ਜਿੱਥੇ ਨਹੀਂ ਆ ਪਾ ਰਹੇ ਅਸੀਂ ਉਹਨਾਂ ਨੂੰ ਇੱਕ ਸਪੈਸ਼ਲ ਟਾਈਮ ਦੇਵਾਂਗੇ ਜਦੋਂ ਉਹ ਪੇਜੈਂਟ ਪਹਿਲਾਂ ਆਉਣਗੇ ਸਾਡੇ ਕੋਲੇ, ਹਾਂ ਅਸੀਂ ਉਹਨਾਂ ਲਈ ਇੱਕ ਸਪੈਸ਼ਲ ਟ੍ਰੇਨਿੰਗ ਲਾਈਕ ਕ੍ਰੈਸ਼ ਟ੍ਰੇਨਿੰਗ ਵੀ ਰੱਖੀ ਹੋਈ ਹੈ, ਐਂਡ ਜੀ ਸੈਕਿੰਡਲੀ ਅਸੀਂ ਉਹਨਾਂ ਨੂੰ ਵੀਡੀਓ ਵੀ ਭੇਜਦੇ ਹਾਂ ਤਾਂ ਕਿ ਉਹਦੇ ਤੇ ਦੇਖ ਲੈਣ, ਔਰ ਲੜਕੀਆਂ ਅੱਜ ਕੱਲ੍ਹ ਸਾਰੀਆਂ ਲੜਕੀਆਂ ਲੇਡੀਜ਼ ਆਰ ਵੈਰੀ ਸਮਾਰਟ, ਆਪਣੇ ਪੰਜਾਬ ਨਾਲ ਤਾਂ ਵੈਸੇ ਹੀ ਬਹੁਤ ਸਮਾਰਟ ਨੇ, ਹੈ ਨਾ, ਉਹ ਫੱਟ ਪਿਕਅਪ ਕਰ ਲੈਂਦੇ ਨੇ, ਫੱਟ ਬਿਲਕੁਲ ਪਿਕਅਪ ਕਰ ਲੈਂਦੇ ਆਪਣੇ, ਵਾਹ ਸਰ ਇਟਸ ਜੀ ਵੈਰੀ ਨਾਈਸ, ਉਹਨਾਂ ਨੂੰ ਪੂਰਾ ਨਾ ਟ੍ਰੇਨ ਕਰਨਾ ਵੀ ਇੱਦਾਂ ਚੱਲਣਾ, ਉੱਥੇ ਆ ਕਰਨਾ, ਉਰੇ ਗੇੜਾ ਕੱਢਣਾ, ਦੇ ਹਾਂ ਆਰ ਫਾਈਨ, ਦੇ ਲਾਈਕ ਓਕੇ ਲੈਟਸ ਡੂ ਇਟ, ਤਾਂ ਬਿਲਕੁਲ ਅਸੀਂ ਮਤਲਬ ਵਰਚੁਅਲੀ ਵੀ ਉਹਨਾਂ ਨੂੰ ਦੱਸਦੇ ਹਾਂ। ਜੀ। ਅੱਛਾ, ਜੋ ਲੇਡੀਜ਼ ਡੈਫੀਨੇਟਲੀ ਕੰਮ ਕਾਰ ਦੇ ਵਿੱਚ ਬਿਜ਼ੀ ਨੇ, ਮੇ ਬੀ ਉਹ ਰਿਹਰਸਲ ਤੇ ਨਾ ਆਉਣ, ਸਿਰਫ ਫਿਨਾਲੇ 'ਚ ਹੀ ਆਉਣ ਸਿੱਧਾ, ਕੀ ਐਵੇਂ ਵੀ ਹੈਗਾ ਆ ਕਿ ਉਹਨਾਂ ਦੇ ਲਈ ਕੋਈ ਸਟੇਜ ਰਿਹਰਸਲ ਜਿਹੜੀ ਆ ਉਹ ਰੱਖੀ ਗਈ ਆ, ਵੀ ਇੱਕ ਦਿਨ ਉਹਨਾਂ ਲਈ ਆਉਣਾ ਜ਼ਰੂਰੀ ਆ, ਅਦਰਵਾਈਜ਼ ਉਹ ਬਾਕੀ ਦੀ ਜਿਹੜੀ ਟ੍ਰੇਨਿੰਗ ਹੈਗੀ ਆਨਲਾਈਨ ਲੈ ਲੈਣ। ਯੈਸ, ਉਹ ਹੈਗੀ ਆਪਣੀ ਸਟੇਜ ਰਿਹਰਸਲ ਹਾਂ ਪੈਜੈਂਟ ਤੋਂ ਇੱਕ ਦਿਨ ਪਹਿਲਾਂ, ਉਹ ਹੈਗਾ ਅਕਤੂਬਰ 15th, 15th ਅਕਤੂਬਰ ਨੂੰ, ਜੀ ਤੇ ਉੱਥੇ ਬਿਲਕੁਲ ਉੱਥੇ ਤਾਂ ਮੈਂ ਉਹਨਾਂ ਨੂੰ ਕਿਹਾ ਹੋਇਆ ਕਿ ਇੱਥੇ ਆਉਣਾ ਹੀ ਆਉਣਾ, ਸੋ ਉਹ ਉੱਥੇ ਆਉਣਗੀਆਂ ਸਾਰੀਆਂ, ਹਾਂ ਐਬਸੋਲੂਟਲੀ ਐਵਰੀਬਡੀ ਵਿਲ ਬੀ ਦੇਅਰ, ਤੇ ਸਾਡੀ ਐਕਸਟਰਾ ਟ੍ਰੇਨਿੰਗ ਟੀਮ ਹੋਏਗੀ ਜੋ ਕਿ ਮੇਕ ਸ਼ੋਰ ਕਰੇਗੀ ਕਿ ਦੇ ਆਰ ਜਿਹੜੀਆਂ ਵੀ ਉਹਨੂੰ ਪਹਿਲਾਂ ਨਹੀਂ ਆ ਸਕਿਆ ਸੀ ਹਾਂ ਐਟ ਪਾਰ ਵਿਦ ਜਿਹੜੀਆਂ ਫਾਈਨਲ ਸਟੇਜ ਤੇ ਆਪਾਂ ਕਰਨਾ, ਸੋ ਜੀ ਬਿਲਕੁਲ। ਓਕੇ ਮੈਮ, ਗੱਲਾਂ ਬਾਤਾਂ ਆਪਾਂ ਇਸੇ ਤਰ੍ਹਾਂ ਜਾਰੀ ਰੱਖਾਂਗੇ। ਇੱਕ ਛੋਟੀ ਜਿਹੀ ਬ੍ਰੇਕ ਦਾ ਵੇਲਾ ਹੋ ਗਿਆ, ਸੋ ਲੈ ਲਈਏ ਇੱਕ ਬ੍ਰੇਕ, ਮਿਲਦੇ ਹਾਂ ਇਸ ਬ੍ਰੇਕ ਤੋਂ ਬਾਅਦ। ਵੈਲਕਮ ਬੈਕ ਜੀ ਬ੍ਰੇਕ ਤੋਂ ਬਾਅਦ, ਇੱਕ ਵਾਰ ਫਿਰ ਖੇੜੀ ਦੁਪਹਿਰ 'ਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਣੇ ਨਾਲ ਕਿਮੀ ਵਰਮਾ ਮੈਮ ਵੰਸ ਅਗੇਨ ਨੇ, ਪੇਜਨ ਬਾਰੇ ਗੱਲਬਾਤ ਕਰ ਰਹੇ ਹਾਂ, ਮਿਸ ਐਂਡ ਮਿਸਿਸ ਪੰਜਾਬ ਐਂਡ USA, ਜਿਹਦੀਆਂ ਕਿ ਕਾਫੀ ਸਾਰੀਆਂ ਤਿਆਰੀਆਂ ਤੁਸੀਂ ਵੀ ਕੀਤੀਆਂ, ਬਹੁਤ ਕੁਛ ਅਜਿਹਾ ਵੀ ਹੋਏਗਾ ਜੋ ਪਹਿਲੀ ਵਾਰ ਹੋਏਗਾ, ਹੈ ਨਾ ਮੈਮ? ਬਿਲਕੁਲ, ਹਰ ਕਿਸੇ ਦੀ ਲਾਈਫ 'ਚ ਕੁਛ ਨਾ ਕੁਛ ਪਹਿਲੀ ਵਾਰ ਹੁੰਦਾ ਜੀ। ਓਕੇ ਮੈਮ, ਇੱਦਾਂ ਕਰਦੇ ਹਾਂ ਆਪਾਂ ਨਾ, ਇੱਕ ਆਪਣੇ ਕੋਲ ਕਾਲ ਹੈਗੀ ਹੈ, ਪਹਿਲਾਂ ਮੈਮ ਨਾਲ ਗੱਲ ਕਰਦੇ ਹਾਂ, ਫਿਰ ਆਪਾਂ ਸਵਾਲ ਜਵਾਬ ਕੰਟੀਨਿਊ ਕਰਦੇ ਹਾਂ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਅਵਿੰਦਰ ਜੀ, ਸਤਿ ਸ਼੍ਰੀ ਅਕਾਲ ਕਿਮੀ ਵਰਮਾ ਜੀ, ਸਤਿ ਸ਼੍ਰੀ ਅਕਾਲ ਮੈਮ। ਦਵਿੰਦਰ ਮੈਮ, ਕੀ ਕਹਿਣਾ ਚਾਹੋਗੇ? ਮੈਨੂੰ ਬਹੁਤ ਅੱਛਾ ਲੱਗ ਰਿਹਾ ਇਹਨਾਂ ਦੀਆਂ ਗੱਲਾਂ ਸੁਣ ਕੇ, ਦਿਲ ਕਰਦਾ ਮੈਂ ਵੀ ਦੌੜ ਕੇ ਜਾਵਾਂ, ਪਰ ਅਸੀਂ ਬੜੀ ਦੂਰ ਬੈਠੇ ਹਾਂ, ਪਾਰਟਿਸਿਪੇਟ ਬੇਸ਼ੱਕ ਨਾ ਕਰਦੀ ਪਰ ਦੇਖਣ ਵਾਸਤੇ ਮੈਂ ਜ਼ਰੂਰ ਜਾਣਾ ਸੀ। ਓਕੇ, ਤੇ ਤੁਸੀਂ ਇਹਨਾਂ ਨੂੰ ਗੁਜ਼ਾਰਿਸ਼ ਕਰ ਸਕਦੇ ਹੋ ਵੀ ਇਹ ਅਗਲਾ ਜਿਹੜਾ 6 ਮਹੀਨੇ ਬਾਅਦ ਪਲਾਨ ਕਰ ਰਹੇ? ਮੈਂ ਵੀ ਲੱਗੀ ਸੀ, ਮੈਂ ਇਹਨਾਂ ਨੂੰ ਕਹਿਣ ਵਾਲੀ, ਕਿੰਮੀ ਜੀ ਤੁਸੀਂ ਨਿਊਯਾਰਕ ਕਰੋ, ਨਿਊਯਾਰਕ ਦੇ ਬਹੁਤ ਇੱਦਾਂ ਸ਼ੋਅ ਵਗੈਰਾ ਚੱਲਣਗੇ, ਉੱਥੇ ਆਪਣੇ ਇੰਡੀਅਨ ਬਹੁਤ ਜ਼ਿਆਦਾ ਹੈਗੇ ਆ, ਜਿਸਾ ਕੈਲੀਫੋਰਨੀਆ ਤੇ ਨਿਊਯਾਰਕ ਵੀ ਬਹੁਤ ਹੈਗੇ, ਨਿਊਯਾਰਕ ਨਿਊ ਜਰਸੀ ਅਸੀਂ ਜਾਂਦੇ ਹੁੰਦੇ ਸੀ, ਹੋ ਕੇ ਵੀ ਕਾਨਸਰਟ ਵਗੈਰਾ ਹੁੰਦੀ ਸੀ ਅਸੀਂ ਉੱਧਰ ਜਾਂਦੇ ਸੀ, ਪਰ ਬੜਾ ਅੱਛਾ ਲੱਗਦਾ ਸੀ, ਤੁਸੀਂ ਪਲੀਜ਼ ਕੋਸ਼ਿਸ਼ ਕਰਿਓ ਇੱਧਰ ਨਿਊਯਾਰਕ ਕਰਨ ਦੀ, ਪੱਕਾ ਪੱਕਾ, ਤੁਹਾਨੂੰ ਬਹੁਤ ਫੋਰ ਸ਼ੋਰ, ਮਿਲਣਗੇ ਥੈਂਕ ਯੂ, ਪਾਰਟਿਸਿਪੇਟ ਕਰਨ ਵਾਸਤੇ। ਜਿਵੇਂ ਤੁਸੀਂ ਦੱਸਿਆ ਨਾ ਕਿ ਹਾਲੇ ਲੋਕੀ ਘੱਟ ਪੈ ਗਏ ਆ ਜਿਹਨਾਂ ਨੂੰ ਹਾਲੇ ਚਾਂਸ ਨਹੀਂ ਮਿਲਿਆ, ਅਗਲੇ ਸਾਲ ਤੁਸੀਂ ਇੱਧਰ ਕੋਸ਼ਿਸ਼ ਕਰਿਓ ਨਾਲ, ਜ਼ਰੂਰ ਜ਼ਰੂਰ, ਪੱਕਾ ਜੀ। ਮੈਂ ਦਵਿੰਦਰ ਮੈਮ ਸਿਫਾਰਿਸ਼ ਕਰ ਦਿੰਦੀ ਹਾਂ ਪੱਕਾ ਤੁਹਾਡੇ ਵੱਲੋਂ ਵੀ, ਨਿਊਯਾਰਕ ਵਾਲਿਆਂ ਲਈ, ਸਾਰਿਆਂ ਲਈ, ਥੈਂਕ ਯੂ ਸੋ ਮਚ ਦਵਿੰਦਰ। ਨਿਊਯਾਰਕ ਵਾਲਿਆਂ ਦੇ ਮੈਨੂੰ ਲੱਗਦਾ ਫੋਨ ਆਣ ਗਏ, ਅਵਿੰਦਰ ਨਿਊਯਾਰਕ ਵਾਲਿਆਂ ਦੇ ਵੀ ਜਿਹੜੇ ਮਤਲਬ ਇੱਦਾਂ ਚਾਹੁੰਦੇ ਆ ਨਾ ਪਾਰਟਿਸਿਪੇਟ ਕਰਨਾ, ਉਹ ਜ਼ਰੂਰ ਕਾਲ ਕਰਨਗੇ। ਹਾਂਜੀ ਮੈਨੂੰ ਬਹੁਤ ਅੱਛਾ ਲੱਗਿਆ ਜੀ, ਸੱਚੀ ਮੇਰਾ ਦਿਲ ਇੰਨਾ ਖੁਸ਼ ਹੋ ਰਿਹਾ ਸੀ ਇਹਨਾਂ ਦੀਆਂ ਗੱਲਾਂ ਸੁਣ ਕੇ, ਲੱਗਾ ਮਾਈ ਗਾਡ ਕਿੰਨਾ ਅੱਛਾ ਲੱਗ ਰਿਹਾ ਸਰ, ਕਿੰਨੀਆਂ ਮਤਲਬ ਲੇਡੀਜ਼ ਨੂੰ ਚਾਂਸ ਮਿਲ ਰਿਹਾ ਜਿਨ੍ਹਾਂ ਨੇ ਕਦੀ ਅੱਜ ਤੱਕ ਮਤਲਬ ਘਰੋਂ ਬਾਹਰ ਨਹੀਂ ਸੀ ਨਿਕਲੀਆਂ, ਹੋਰ ਉਹ ਨਿਕਲ ਕੇ ਆਪਣਾ ਪਾਰਟਿਸਿਪੇਟ ਕਰਨਗੀਆਂ, ਤੇ ਪਲੀਜ਼ ਸਾਨੂੰ ਇੱਧਰ ਤੇ TV ਤੇ ਜ਼ਰੂਰ ਦਿਖਾਇਓ ਸ਼ੋਅ। ਓਕੇ, ਹਾਂਜੀ ਹਾਂਜੀ ਮੈਮ, ਜਸ ਪੰਜਾਬੀ ਤੇ ਬਕਾਇਦਾ ਤੁਸੀਂ ਲਾਈਵ ਦੇਖੋਗੇ, ਆਪਾਂ ਮੀਡੀਆ ਪਾਰਟਨਰ ਹੈਗੇ। ਠੀਕ ਹੈ ਠੀਕ ਹੈ ਠੀਕ ਹੈ, ਥੈਂਕ ਯੂ ਸੋ ਮਚ ਦਿੰਦਰ ਮੈਮ ਕਾਲ ਕਰਨ ਦੇ ਲਈ। ਓਕੇ ਜੀ, ਚਲੋ ਕਿਵੇਂ ਮੈਮ, ਨਿਊ ਜਰਸੀ ਤੇ ਨਿਊਯਾਰਕ ਦੇ ਲਈ ਇਹ ਸਲੋਟ ਜਿਹੜਾ ਤੁਸੀਂ 6 ਮਹੀਨੇ ਬਾਅਦ ਵਾਲਾ ਉਹ ਬੁੱਕ ਕਰ ਲੈਣਾ, ਫਾਈਨ ਹੋ ਗਿਆ, ਕਿੱਥੇ ਕਰਾਂਗੇ, ਬਿਲਕੁਲ ਜੀ ਜੀ ਬਿਲਕੁਲ। ਅੱਛਾ ਮੈਮ, ਇੱਕ ਨਾ ਗ੍ਰੇਸ ਆਫ ਪੰਜਾਬ ਟਾਈਟਲ ਤੁਸੀਂ ਰੱਖਿਆ ਸੀ, ਹੈ ਨਾ, ਜਿਹੜਾ ਕਿ ਹੁਣ ਕੁਈਨ ਆਫ ਪੰਜਾਬ ਹੈਗਾ ਆ, ਮੈਂ ਸਪੈਸ਼ਲੀ ਜਾਣਨਾ ਚਾਹੂੰਗੀ ਕਿ ਐਕਚੁਅਲ 'ਚ ਪਹਿਲਾਂ ਇਹ ਦੱਸ ਦਿੰਦੀ ਕਿ ਇਹ ਅਬਵ 64 ਏਜ ਵਾਲੀਆਂ ਲੇਡੀਜ਼ ਦੇ ਲਈ ਸੀ, ਹੈ ਨਾ, ਸੋ ਇਹਦੇ ਲਈ ਕਿੰਨੀਆਂ ਅਰਜ਼ੀਆਂ ਆਈਆਂ ਨੇ? ਸਾਡੇ ਕੋਲ ਨਾ ਅਰਜ਼ੀਆਂ ਤਾਂ ਕਾਫੀ ਆਈਆਂ, ਮੈਨੂੰ ਵੀ ਪਿਆਰਾ ਲੱਗਿਆ ਦੇਖ ਕੇ, ਮੈਂ ਸੋਚਿਆ ਸੀ ਚਲੋ ਇਨੀਸ਼ੀਏਟਿਵ ਲੈਂਦੇ ਹਾਂ, ਦੇਖਦੇ ਹਾਂ ਕੋਈ ਅਪਲਾਈ ਕਰੂਗਾ ਨਹੀਂ ਕਰੂਗਾ, ਬਟ ਕਾਫੀ ਸਾਰਿਆਂ ਨੇ ਕੀਤਾ, ਮਤਲਬ ਸੀਨੀਅਰ ਸਿਟੀਜ਼ਨਸ ਨਾ, ਤੇ ਬੜਾ ਅੱਛਾ ਲੱਗਿਆ ਦੇਖ ਕੇ, ਪਰ ਸਾਡੇ ਨਾ ਪੇਜੈਂਟਸ ਹੁਣ ਲਿਮਿਟਿਡ ਹੀ ਅਸੀਂ ਕੰਟੈਸਟੈਂਟਸ ਰੱਖ ਸਕਦੇ ਹਾਂ, ਤਾਂ ਅਸੀਂ ਸਿਰਫ 3 ਦਿਨਾਂ 'ਚ ਪਾਰਟਿਸਿਪੇਟ ਕਰ ਰਹੀ ਹਾਂ।
ओके ओके अच्छा इहदे नाल नाल मैनूं पता लग्गिया कि बच्चों के लिए भी कुछ खास प्लान जिहड़ा आ ओह इस पेजेंट दे विच कीता गया, अदरवाइज 18 तों अबव साल दीआं जिहड़ियां लड़कियां सी उहनां दे लई ही सीगा। ਇੱਥੇ ਅਸੀਂ ਬੱਚਿਆਂ ਦਾ ਇੱਕ ਮੈਂ ਉਹਨੂੰ ਕਹਿੰਦੀ ਕੌਨਫੀਡੈਂਸ ਸ਼ੋਅ ਰਾਦਰ ਦੈਨ ਫੈਸ਼ਨ ਸ਼ੋਅ। ਉਹਦੇ ਵਿੱਚ ਬੱਚਿਆਂ ਦੀ ਏਜ 4 ਸਾਲ ਤੋਂ ਲੈ ਕੇ 12 ਸਾਲ ਤੱਕ, ਮਤਲਬ ਟੀਨੇਜ ਤੋਂ ਪਹਿਲਾਂ ਚਲੋ ਬੱਚੇ ਹੀ ਨੇ ਹਨਾ, ਤੇ ਉਹਨਾਂ ਦਾ ਇੱਕ ਸ਼ੋਅ ਹੈਗਾ ਵਾ ਕਿ ਜਦੋਂ ਇੱਕ ਬ੍ਰੇਕ ਹੋਏਗੀ ਹਨਾ, ਮੇਨ ਪਾਰਟਿਸਿਪੈਂਟਸ ਚੇਂਜ ਵਗੈਰਾ ਕਰਦੀਆਂ ਨੇ ਜਦੋਂ, ਤਾਂ ਸਾਡੇ ਕੋਲ ਬ੍ਰੇਕ ਹੁੰਦੀ ਹੈ, ਤਾਂ ਉਹਦੇ ਵਿੱਚ ਉਹ ਇੱਕ ਬੱਚਿਆਂ ਦਾ ਸ਼ੋਅ ਹੋਏਗਾ, ਤੇ ਉਹ ਬੱਚੇ ਜਦੋਂ ਜਿਵੇਂ ਬੱਚਾ ਸਟੇਜ ਤੇ ਆਏਗਾ ਅਸੀਂ ਕਵਾਂਗੇ, ਅਸੀਂ ਸਿਰਫ ਇੱਦਾਂ ਨਹੀਂ ਕਰਨਾ ਕਿ ਮਿਊਜ਼ਿਕ ਚੱਲ ਰਿਹਾ ਬੱਚਾ ਸਟੇਜ ਤੇ ਆ ਕੇ ਘੁੰਮ ਕੇ ਚਲਾ ਗਿਆ, ਨਹੀਂ ਅਸੀਂ ਬੱਚੇ ਬਾਰੇ ਗੱਲ ਕਰਾਂਗੇ ਤਾਂ ਕਿ ਬੱਚੇ ਨੂੰ ਨਾ ਜ਼ਿਆਦਾ ਰਿਸਪੋਂਸਿਬਲ ਫੀਲ ਹੋਵੇ, ਜ਼ਿਆਦਾ ਉਸ ਕੰਫੀਡੈਂਸ ਹੋਵੇ। ਤਾਂ ਅਸੀਂ ਕਹਾਂਗੇ ਕਿ ਜੀ ਇਹ ਬੱਚੇ ਦਾ ਨਾਮ ਫੋਰ ਐਗਜ਼ਾਮਪਲ ਹਰਪ੍ਰੀਤ ਕੌਰ ਹੈ, ਹਰਪ੍ਰੀਤ ਕੌਰ ਹੈ ਜੀ, ਇਹ 6 ਸਾਲ ਦੀ ਹੈ, ਇਹ ਆ ਕਲਾਸ ਪੜ੍ਹਦੀ ਹੈ, ਤੇ ਇਹ ਵੱਡੀ ਹੋ ਕੇ ਅਮਰੀਕਾ ਦੀ ਪ੍ਰੈਜ਼ੀਡੈਂਟ ਬਣਨਾ ਚਾਹੁੰਦੀ ਹੈ, ਜੋ ਬੜੇ ਹੋ ਜੋ ਵੀ ਬੱਚਾ ਕਰਨਾ ਚਾਹੁੰਦਾ, ਅਸੀਂ ਬੱਚੇ ਬਾਰੇ ਗੱਲ ਕਰਾਂਗੇ। ਸੋ ਦੈਟਸ ਵਾਟ ਟੂ ਡੂ ਜੀ। ਔਰ ਮੇਰੇ ਖਿਆਲ ਦੇ ਵਿੱਚ ਕੁਛ ਲੋਕ ਜਿਹੜੇ ਇਹਨਾਂ ਨੇ ਜਿਨ੍ਹਾਂ ਨੇ ਇਸ ਬਾਰੇ ਸੋਚਿਆ ਵੀ ਨਹੀਂ ਹੋਏਗਾ, ਮੈਨੂੰ ਬਹੁਤ ਸਾਰੇ ਬੱਚੇ ਵੀ ਆਪਣੇ ਕਮਿਊਨਿਟੀਜ਼ ਦੇ ਵਿੱਚ ਬੜੀ ਆਮ ਜੀ ਗੱਲ ਆ ਵੀ ਸੁਪਨਿਆਂ ਦੀ ਗੱਲ ਜਿਹੜੀ ਹੈ ਬਹੁਤ ਘੱਟ ਕਰਦੇ ਆ, ਹੈ ਨਾ, ਵੀ ਤੁਸੀਂ ਕੀ ਬਣਨਾ ਚਾਹੁੰਦੇ, ਪੁੱਛ ਜ਼ਰੂਰ ਲੈਂਦੇ ਆ, ਜੇ ਕੋਈ ਕਹਿੰਦੇ ਵੀ ਸਿੰਗਰ ਬਣਨਾ ਚਾਹੁੰਦੇ ਆ, ਮਾਡਲ ਬਣਨਾ ਚਾਹੁੰਦੇ, ਤਾਂ ਫਿਰ ਉਹ ਚੈਪਟਰ ਹੀ ਕਲੋਜ਼ ਹੋ ਜਾਂਦਾ। ਹਾਂ ਬਿਲਕੁਲ ਬਿਲਕੁਲ। ਅੱਛਾ ਮੈਮ, ਰਿਹਰਸਲਸ ਦੀ ਤੁਸੀਂ ਗੱਲ ਕੀਤੀ ਸੀ, ਕਿਹੜੇ ਕਿਹੜੇ ਰਾਊਂਡਸ ਨੇ ਜਿਹੜੇ ਰਿਹਰਸਲਸ ਦੇ ਵਿੱਚ ਹੋ ਰਹੇ ਨੇ? ਰਿਹਰਸਲ ਦੇ ਅਸੀਂ ਸਾਰੇ ਰਾਊਂਡ ਚ ਰਿਹਰਸਲ ਕਰ ਰਹੇ ਹਾਂ, ਯੂਨੋ ਜਿਹੜਾ ਫਸਟ ਸੀਗਾ ਟ੍ਰੈਡੀਸ਼ਨਲ ਰਾਊਂਡ ਉਹਦੀ, ਤੇ ਉਸ ਤੋਂ ਬਾਅਦ ਜਿਹੜਾ ਸੀ ਡਾਂਸ ਹੈਗਾ ਉਹਦੀ, ਤੇ ਉਸ ਤੋਂ ਬਾਅਦ ਜਿਹੜਾ ਈਵਨਿੰਗ ਵੇਅਰ ਰਾਊਂਡ ਹੈਗਾ ਜਿਹੜਾ ਲਾਸਟ ਐਂਡ ਵਿੱਚ ਹੈਗਾ ਕੁਐਸਚਨ ਆਨਸਰਸ ਦਾ, ਤੇ ਕੁਐਸਚਨ ਆਨਸਰਸ ਦੀ ਰਿਹਰਸਲ ਵੀ ਕਰਾਂਗੇ। ਉਹ ਸਾਡੀ 25 ਸਪਟੰਬਰ ਤੋਂ ਸਟਾਰਟ ਹੋਏਗੀ, ਤੇ ਹੁਣ ਜਿਹੜੀ ਆ ਹੁਣ 18 ਸਪਟੰਬਰ ਨੂੰ ਰਿਹਰਸਲ ਹੈਗੀ ਆ, ਇਹ ਬਹੁਤ ਹੀ ਇੰਪੋਰਟੈਂਟ ਹੈਗੀ ਕਿਉਂਕਿ ਇਹਦੇ ਵਿੱਚ ਪੂਰਾ ਇੰਟਾਇਰ ਸ਼ੋਅ ਜਿੱਦਾਂ ਚੱਲੇਗਾ ਉਹਦੀ ਪੂਰੀ ਕੰਟੀਨਿਊਸ ਰਿਹਰਸਲ ਜੀ। ਤੇ ਬਹੁਤ ਇਸਦੇ ਵਿੱਚ ਸਾਨੂੰ ਮੇਰੀ ਫਰੈਂਡ ਹੈਗੀ, ਉਹ ਬਹੁਤ ਵੱਡੀ $1 billion ਕੰਪਨੀ ਦੀ ਮਾਲਕਣ ਹੈਗੀ ਹੈ, ਤੇ ਉਹ ਮੇਕਅਪ ਕੰਪਨੀ, ਤੇ ਉਹ ਸਪੈਸ਼ਲ ਮੇਕਅਪ ਕਲਾਸਿਸ ਵਗੈਰਾ ਦੇਣਗੀਆਂ ਕੁੜੀਆਂ ਨੂੰ, ਤੇ ਨਾਲ ਦੀ ਨਾਲ ਸਾਰੀਆਂ ਜਦੋਂ ਵੀ ਰਿਹਰਸਲ ਤੇ ਆਉਂਦੀਆਂ ਨੇ ਇਹਨਾਂ ਨੂੰ ਕੋਈ ਨਾ ਕੋਈ ਗਿਫਟ ਬੈਗ ਜ਼ਰੂਰ ਮਿਲਦਾ, ਬਿਕੋਜ਼ ਜੋ ਵੀ ਮਤਲਬ ਇਹਨਾਂ ਨੂੰ ਕਲਾਸਿਸ ਦੇਣ ਲਈ ਆਉਂਦੇ ਨੇ ਉਹ ਕੋਈ ਨਾ ਕੋਈ ਗਿਫਟ ਲੈ ਕੇ ਆਉਂਦੇ ਨੇ। ਸੋ ਇਟਸ ਰੀਲੀ ਨਾਈਸ ਟੂ ਸੀ, ਸਾਰੇ ਖੁਸ਼ ਹੋ ਜਾਂਦੇ ਹਨ। ਓਕੇ ਅੱਛਾ, ਤੇ ਤੁਸੀਂ ਉਹ ਇੱਕ ਨਾ ਰਿਐਲਿਟੀ ਸ਼ੋਜ਼ ਦੇ ਵਿੱਚ ਅਸੀਂ ਦੇਖਦੇ ਹੁੰਦੇ ਹਾਂ ਕਿ ਇੱਕ ਸ਼ੌਕ ਮਿਲਦਾ ਹੁੰਦਾ ਮਿਡਲ ਆਫ ਦਾ ਇਵੈਂਟ ਜਾ ਕੇ ਵਾਈਲਡ ਕਾਰਡ ਐਂਟਰੀ ਵਾਲਾ, ਕੀ ਇਹਦੇ ਵਿੱਚ ਵੀ ਕੁਝ ਇਸ ਤਰ੍ਹਾਂ ਦਾ ਹੋਏਗਾ? ਬਿਲਕੁਲ ਹੈਗਾ ਜੀ, ਬਿਲਕੁਲ ਹੈਗਾ। ਮੇਰੇ ਕੋਲ ਜਿੰਨੀਆਂ ਕੰਟੈਸਟੈਂਟਸ ਨੇ ਤੇ ਉਹਦੇ ਤੋਂ ਉੱਪਰ ਆਈ ਹੈਵ ਐਪਲੀਕੇਸ਼ਨਸ ਤੇ ਕਾਲਸ ਤੇ ਇਹ ਹੋ, ਤੇ ਮੈਂ ਰੱਖਿਆ ਹੋਇਆ ਕਿ ਐਟਲੀਸਟ ਮੇਰੇ ਕੋਲ ਜਗ੍ਹਾ ਹੋਣੀ ਚਾਹੀਦੀ ਕਿ ਮੈਂ ਇੱਕ ਕੰਟੈਸਟੈਂਟ ਨੂੰ ਇਨ ਦਾ ਐਂਡ ਵਿੱਚ ਐਂਟਰ ਕਰਾ ਸਕਾਂ। ਸੋ ਐਂਟਰੀ ਹੁਣ 18th ਨੂੰ ਹੀ ਹੋਊਗੀ। ਤੇ ਉਹ ਜਿਹੜੀ ਵਾਈਲਡ ਕਾਰਡ ਐਂਟਰੀ ਹੋਏਗੀ, ਉਹਨਾਂ ਦੀਆਂ ਰਿਹਰਸਲਸ ਦਾ ਕੀ ਪ੍ਰਬੰਧ ਹੈਗਾ ਜਾਂ ਉਹਨਾਂ ਦੀ ਜਿਹੜੀ ਤਿਆਰੀ ਹੈ ਉਹ ਕਿਸ ਤਰ੍ਹਾਂ ਤੁਸੀਂ ਮੈਨੇਜ ਕਰੋਗੇ? ਅਸੀਂ ਬਿਲਕੁਲ ਸਾਡੀ ਸਪੈਸ਼ਲ ਟੀਮ ਹੈਗੀ ਹੈ ਜਿਹੜੀ ਕਿ ਜ਼ਿਆਦਾ ਕੰਸੈਂਟ੍ਰੇਟ ਕਰੇਗੀ ਉਹਨਾਂ ਤੇ ਜਿਹੜੇ ਲੇਟ ਐਂਟਰ ਹੋ ਰਹੇ ਨੇ, ਐਂਡ ਦ ਵਾਈਟ ਕਾਰਡ ਐਂਟਰੀ ਉਹ ਵਾਲੀ, ਐਂਡ ਸਾਡਾ ਉਹ ਮੈਂ ਤੁਹਾਨੂੰ ਦੱਸਣਾ ਸੀਗਾ ਕਿ 19th ਸਪਟੰਬਰ ਬਹੁਤ ਇੰਪੋਰਟੈਂਟ ਦਿਨ ਹੈਗਾ, ਉਦਣ ਆਪਾਂ ਫੋਟੋ ਸ਼ੂਟ ਕਰਵਾ ਰਹੇ ਹਾਂ ਸਾਰੀਆਂ ਕੰਟੈਸਟੈਂਟਸ ਦੀ, ਸਾਰਿਆਂ ਦੀ ਇੰਡੀਵਿਜੁਅਲ ਫੋਟੋ ਸ਼ੂਟ ਹੋਏਗੀ ਬਿਲਕੁਲ ਬਾਲੀਵੁੱਡ ਬਾਲੀਵੁੱਡ ਸਟਾਈਲ, ਤੇ ਨਾਲ ਉਸ ਦਿਨ ਆਪਣਾ ਟੈਲੈਂਟ ਰਾਊਂਡ ਵੀ ਹੋਏਗਾ ਕਿਉਂਕਿ ਇਹਨਾਂ ਟੈਲੈਂਟ ਰਾਊਂਡ ਸਟੇਜ ਤੇ ਨਹੀਂ ਕਰ ਰਹੇ, ਅਸੀਂ ਬਿਫੋਰ ਦੈਟ ਵੀਡੀਓ ਤੇ ਕਰ ਰਹੇ ਹਾਂ, ਤੇ ਸਾਰੇ ਆਪਣੇ ਸੌਂਗਸ ਭੇਜ ਰਹੀਆਂ ਨੇ ਸਾਰੀਆਂ ਜੋ ਜੋ ਤੇ ਜਿਹੜੇ ਜਿਹੜੇ ਗਾਣੇ ਤੇ ਪਰਫਾਰਮ ਕਰਨਾ। ਸੋ ਇਟਸ ਰੀਲੀ ਨਾਈਸ, ਸਾਰੇ ਬਹੁਤ ਐਕਸਾਈਟਡ ਨੇ ਬਹੁਤ ਹੀ ਜੀ। ਮੈਮ ਰਿਹਰਸਲਸ ਦੇ ਵਿੱਚ ਜਿਹੜੇ ਕੋਸਟਿਊਮਸ ਵਗੈਰਾ ਜਾਂ ਜੋ ਅਸੈਸਰੀਜ਼ ਤੁਸੀਂ ਯੂਜ਼ ਕਰਦੇ ਹੋ ਉਹ ਤੁਸੀਂ ਕਿਸ ਤਰੀਕੇ ਨਾਲ ਮੈਨੇਜ ਕਰਦੇ ਹੋ? ਉਹ ਪਾਰਟਿਸਪੈਂਟਸ ਦੀਆਂ ਰਿਹਰਸਲਸ ਦੇ ਲਈ ਆਪਣੀਆਂ ਹੀ ਹੁੰਦੀਆਂ ਨੇ ਸਾਰਾ ਕੁਝ? ਨਹੀਂ, ਰਿਹਰਸਲਸ ਲਈ ਅਸੀਂ ਕੋਸਟਿਊਮ ਦਿੰਦੇ ਹਾਂ, ਉਹ ਆਈ ਥਿੰਕ ਜਸ ਪੰਜਾਬੀ ਕੋਲੇ ਹੁਣ ਹੈਗਾ ਵੀਡੀਓ ਵਗੈਰਾ ਜਿਹਦੇ ਵਿੱਚ ਉਹਨਾਂ ਨੂੰ ਦੇਖ ਸਕਦੇ ਸੀ ਕੀ ਪਾਇਆ ਹੋਇਆ ਲੜਕੀਆਂ ਨੇ, ਤਾਂ ਉਹ ਕੋਸਟਿਊਮ ਅਸੀਂ ਦਿੰਦੇ ਹਾਂ। ਇਟਸ ਅ ਵੈਰੀ ਨਾਈਸ ਟਿਊਨਿਕ, ਔਰ ਸਾਰੇ ਨੇ ਕਿਹਾ ਇੰਨੀ ਸੋਹਣੀ ਫਿਟਿੰਗ ਹੈ, ਬਹੁਤ ਅੱਛਾ, ਬੜਾ ਅੱਛਾ ਫੈਬਰਿਕ ਹੈ, ਤੇ ਸਪੈਸ਼ਲ ਲੈਗਿੰਗਸ ਨੇ, ਤੇ ਨਾਲ ਸੈਸ਼ ਹੈਗੀ ਹੈ, ਨਾਲ ਪ੍ਰੈਕਟਿਸ ਕਰਾਊਂਡ ਹੋਏਗਾ, ਐਂਡ ਉਹ ਅਸੀਂ ਪ੍ਰੈਕਟਿਸ ਲਈ ਦਿੰਦੇ ਹਾਂ ਤੇ ਉਹ ਉਹਨਾਂ ਦਾ ਹੀ ਹੈ, ਨਾਓ ਦੇ ਹੈਵ ਟੂ ਟੇਕ ਕੇਅਰ ਆਫ ਇਟ। ਉਹਨੇ ਜਿਹਨੇ ਜਿਹਨੇ ਪਾਇਆ ਸੀ ਮੈਂ ਕਿਹਾ ਹੁਣ ਕਰ ਲੈ ਜੋ, ਧੋ ਲਿਓ ਆਪੇ ਆਪੇ ਰੈਡੀ ਹੋ ਗਈ ਅਗਲੀ ਵਾਰੀ। ਫਿਰ ਇਵੇਂ ਨਹੀਂ ਹੋਇਆ ਵੀ ਜ਼ਿਆਦਾਤਰ ਲੋਕਾਂ ਨੇ ਕਿਹਾ ਵੀ ਨਹੀਂ ਤੁਸੀਂ ਸਾਨੂੰ ਸ਼ਾਰਟ ਲਿਸਟ ਕਰ ਲਓ ਅਸੀਂ ਗਿਫਟ ਲੈ ਕੇ ਚਲੇ ਜਾਂਗੇ? ਹਾਲੇ
ਕਦੀ ਸਾਰੇ ਬਹੁਤ ਹੀ ਐਕਸਾਈਟਿਡ ਨੇ ਪਾਰਟਿਸਿਪੇਟ ਕਰ ਰਹੇ ਜੀ ਮੈਂ ਉਹਨਾਂ ਬਹੁਤ ਹੀ ਕਿਊਟ ਜੀ ਕੋਸਟਿਊਮ ਮੇਰਾ ਮਨ ਕਰ ਰਿਹਾ ਇੱਕ ਮੈਂ ਵੀ ਲੈਣਾ ਆਪਦੇ ਲਈ ਪਰਸਨਲੀ ਸੋ ਵੀ ਸੀ ਓ ਮਾਈ ਗੋਡ ਓਕੇ ਅੱਛਾ 19 ਸਪਟੈਂਬਰ ਦਾ ਤੁਸੀਂ ਦੱਸ ਦਿੱਤਾ ਕਿ ਇਹ ਕੁਝ ਖਾਸ ਜੋ ਵੀ ਹੈ ਰਿਹਰਸਲਸ ਦੇ ਵਿੱਚ ਹੋਏਗਾ 19 ਸਪਟੈਂਬਰ ਵਾਲੇ ਲੋਕ ਵੀਡੀਓ ਕਾਨਫਰੰਸ ਵਾਲੇ ਹੋਣਗੇ ਜਿਹੜੇ ਲੋਕ ਆਨਲਾਈਨ ਟ੍ਰੇਨਿੰਗ ਲੈ ਰਹੇ ਨੇ ਉਹਨਾਂ ਦੇ ਲਈ ਖਾਸ ਨਿਯੋਤਾ ਹੈ ਇਸ ਦਿਨ ਦਾ ਨਹੀਂ 19th ਨੂੰ ਸਾਰੇ ਪਰਸਨਲੀ ਆ ਰਹੇ ਹੈ ਕਿਉਂਕਿ ਅਸੀਂ ਟੈਲੈਂਟ ਰਾਊਂਡ ਵੀਡੀਓ ਤੇ ਸ਼ੂਟ ਇਨ ਪਰਸਨ ਹੀ ਕਰਾਂਗੇ ਕਿਉਂਕਿ ਅਸੀਂ ਕਹਿ ਰਹੇ ਕਿ ਤੁਸੀਂ ਆਪਦੇ ਘਰ ਆਪੇ ਸ਼ੂਟ ਕਰਕੇ ਭੇਜ ਦਿਓ ਕਿਉਂਕਿ ਉਹ ਨਾ ਠੀਕ ਨਹੀਂ ਹੁੰਦਾ ਕੋਈ ਆਪਣੇ ਪੌਦਿਆਂ 'ਚ ਖੜੇ ਹੋ ਕੇ ਸ਼ੂਟ ਕਰ ਲੈਂਦਾ ਕੋਈ ਪੱਖੇ ਥੱਲੇ ਕੋਈ ਇੱਧਰ ਉਹਦਾ ਇੰਨਾ ਅਪਸਕਿਲ ਨਹੀਂ ਲੱਗਦਾ ਤਾਂ ਬਿਲਕੁਲ 19th ਨੂੰ ਸਾਰੇ ਜੀ ਮੈਮ ਇੱਕ ਹੋਰ ਇੱਕ ਸਵਾਲ ਮੇਰੇ ਮਨ ਦੇ ਵਿੱਚ ਆ ਰਿਹਾ ਸੀ ਕਿ ਬੜੀ ਵਾਰੀ ਐਵੇਂ ਵੀ ਹੁੰਦਾ ਕਿ ਜਿਹੜੀਆਂ ਲੇਡੀਜ਼ ਪਹਿਲੀ ਵਾਰ ਇਸ ਪਲੇਟਫਾਰਮ 'ਤੇ ਆਪਣੇ ਆਪ ਨੂੰ ਪ੍ਰੈਜੈਂਟ ਕਰ ਰਹੀਆਂ ਹੋਣਗੀਆਂ ਡੈਫੀਨੇਟਲੀ ਕਿਤੇ ਨਾ ਕਿਤੇ ਲੈਕ ਆਫ ਕੋਨਫੀਡੈਂਸ ਵੀ ਲੱਗਦਾ ਹੋਏਗਾ ਕਿਤੇ ਨਾ ਕਿਤੇ ਵੀ ਲੱਗਦਾ ਹੋਏਗਾ ਕਿ ਸ਼ਾਇਦ ਇਹ ਹਾਲੇ ਖੁੱਲ੍ਹ ਕੇ ਸਾਹਮਣੇ ਨਹੀਂ ਆ ਪਾ ਰਹੀਆਂ ਕੀ ਇਸ ਤਰ੍ਹਾਂ ਦਾ ਤੁਸੀਂ ਫੇਸ ਕੀਤਾ ਕੁਛ ਇਸ ਤਰ੍ਹਾਂ ਦਾ ਮਹਿਸੂਸ ਕੀਤਾ ਇਹ ਬਹੁਤ ਹੀ ਨੋਰਮਲ ਗੱਲ ਹੈਗੀ ਹੈ ਕਿ ਕੁਛ ਪਾਰਟੀਸਪੈਂਟਸ ਹੁੰਦੀਆਂ ਨੇ ਜੋ ਕਿ ਇਹਨੂੰ ਜ਼ਿਆਦਾ ਨਰਵਸ ਹੁੰਦੀਆਂ ਨੇ ਇੰਨੀਆਂ ਕੌਨਫੀਡੈਂਟ ਨਹੀਂ ਹੁੰਦੀਆਂ ਤਾਂ ਸਾਡੇ ਜਿਹੜੀ ਟੀਮ ਹੈਗੀ ਹੈ ਸਾਡੇ ਮੇਨ ਕੋਰੀਓਗ੍ਰਾਫਰ ਉਹਨਾਂ ਨੇ ਆਲਰੇਡੀ ਇਹਨੂੰ 5-6 ਉਹ ਸ਼ਾਰਟਲਿਸਟ ਕਰ ਲਏ ਨੇ ਤਾਂ ਉਹਨਾਂ ਨੂੰ ਰਿਹਰਸਲ ਤੋਂ ਅਸੀਂ ਅੱਧਾ ਘੰਟਾ ਪਹਿਲਾਂ ਬੁਲਾ ਰਹੇ ਤਾਂ ਕਿ ਅਸੀਂ ਉਹਨਾਂ ਨਾਲ ਸਪੈਸ਼ਲ ਜ਼ਿਆਦਾ ਟਾਈਮ ਸਪੈਂਡ ਕਰ ਸਕੀਏ ਤਾਂ ਉਹਨਾਂ ਨਾਲ ਜ਼ਿਆਦਾ ਗੱਲਾਂ ਬਾਤਾਂ ਕਰੀਏ ਉਹਨਾਂ ਨੂੰ ਜ਼ਿਆਦਾ ਟ੍ਰੇਨ ਕਰੀਏ ਤੇ ਯੂ ਵਿਲ ਬੀ ਸਰਪ੍ਰਾਈਜ਼ ਜਿਹੜੇ ਵੀ ਨਾ ਇਹ 5-6 ਵਿਚਵਰ ਔਰਤਾਂ ਨੇ ਲੜਕੀਆਂ ਨੇ ਇਹ ਲਾਈਕ ਆਪਾਂ ਸਾਰੀ ਸਰਪ੍ਰਾਈਜ਼ ਹੋ ਜਾਵਾਂਗੇ ਕਿ ਜਦ ਨੂੰ ਇਹ ਫਾਈਨਲ ਸਟੇਜ ਤੇ ਪਹੁੰਚਣਗੀਆਂ ਜੀ ਲਾਈਕ ਸੁਪਰ ਸਟਾਰਸ ਕੋਈ ਜ਼ਿੰਦਗੀ ਦੇ ਵਿੱਚ ਉਹਨਾਂ ਕੋਲ ਹੋਰ ਜਿਹੜੀਆਂ ਫਿਊਚਰ ਦੇ ਵਿੱਚ ਕਿਹੜੀਆਂ ਓਪਰਚੁਨਿਟੀਜ਼ ਆ ਸਕਦੀਆਂ ਨੇ ਇਸ ਇਵੈਂਟ ਦੇ ਬਾਅਦ ਓਵਰਆਲ ਜਦੋਂ ਵੀ ਆਪਾਂ ਕੁਛ ਵੀ ਜਿੱਤਦੇ ਆ ਭਾਵੇਂ ਕੋਈ ਪਲੇਅਰ ਹੈਗਾ ਉਹ ਪਲੇਅਰ ਕੋਈ ਟੂਰਨਾਮੈਂਟ ਜਿੱਤਦਾ ਜਾਂ ਕਿਸੇ ਟੂਰਨਾਮੈਂਟ ਚ ਪਾਰਟੀਸਿਪੇਟ ਕਰਦਾ ਉਸ ਤੋਂ ਬਾਅਦ ਉਹ ਪਲੇਅਰ ਕਿਤੇ ਵੀ ਜਾਂਦਾ ਕਿਸੇ ਜੌਬ ਲਈ ਅਪਲਾਈ ਕਰਦਾ ਕੁਛ ਵੀ ਕਰਦਾ ਉੱਥੇ ਲਿਖਦਾ ਹੈ ਕਿ ਯੂ ਨੋ ਹੀ ਇਜ਼ ਅ ਵਿਨਰ ਆਫ ਦਿਸ ਤਾਂ ਉਹਦੇ ਨਾਲ ਜਿਹੜਾ ਵੀ ਜਿਹੜੀ ਵੀ ਉਹ ਮੀਟਿੰਗ ਵਿੱਚ ਬੈਠਾ ਜਿੱਥੇ ਵੀ ਜਾ ਰਿਹਾ ਤਾਂ ਜਿਹੜੇ ਲੋਕ ਬੈਠੇ ਹੁੰਦੇ ਨੇ ਉਹਨਾਂ ਸਾਰਿਆਂ ਦੀ ਆਊਟਲੁੱਕ ਬਿਲਕੁਲ ਬਦਲ ਜਾਂਦੀ ਕਿਤੇ ਜ਼ਿਆਦਾ ਵੱਧ ਜਾਂਦਾ ਜਦੋਂ ਤੁਸੀਂ ਐਸੇ ਪਲੇਟਫਾਰਮ ਚ ਪਾਰਟੀਸਿਪੇਟ ਕਰਦੇ ਹੋ ਨਾਟ ਨੈਸੇਸਰਲੀ ਕਿ ਜਿੱਤਦੇ ਹੋ ਈਵਨ ਵਿਦ ਪਾਰਟੀਸਿਪੇਟਿੰਗ ਇਟ ਚੇਂਜਸ ਅ ਲੋਟ ਆਫ ਥਿੰਗਸ ਤੁਹਾਡੇ ਨਾ ਓਵਰਆਲ ਲੈਵਲ ਤੇ ਫਿਊਚਰ ਜਿਹੜਾ ਤੁਸੀਂ ਕਹਿ ਰਹੇ ਹੋ ਜਿਹੜੀਆਂ ਵੀ ਲੜਕੀਆਂ ਹੁਣ ਪੜ੍ਹ ਰਹੀਆਂ ਨੇ ਹਾਲੇ ਹੋਈ ਨੂੰ ਸਕੂਲ 'ਚ ਨੇ ਕਾਲਜ 'ਚ ਨੇ ਅਸੀਂ ਪੂਰਾ ਜਿਹੜਾ ਸਾਡਾ ਨੈਟ ਸਾਡੇ ਕੋਲ ਬਹੁਤ ਵੱਡਾ ਨੈਟਵਰਕ ਹੈਗਾ ਯੂ ਨੋ ਫਿਜ਼ੀਸ਼ੀਅਨਸ ਦਾ ਬਿਜ਼ਨਸਿਸ ਦਾ ਅਟਾਰਨੀਜ਼ ਦਾ ਤਾਂ ਅਸੀਂ ਉਹ ਸਾਰਾ ਉਹਨਾਂ ਲਈ ਖੋਲ੍ਹ ਦਿੰਦੇ ਹਾਂ ਸੋ ਦੈਟ ਯੂ ਨੋ ਤਾਂ ਕਿ ਕਰੀਅਰ ਦੇ ਵਿੱਚ ਉਹਨਾਂ ਨੇ ਕੋਈ ਇੰਟਰਨਸ਼ਿਪ ਕਰਨੀ ਹੈ ਕਿਤੇ ਕੋਈ ਜੌਬ ਕਰਨੀ ਹੈ ਕੁਛ ਕਰਨਾ ਸੋ ਦੇ ਹੈਵ ਬੈਟਰ ਐਕਸੈਸ ਟੂ ਐਜੂਕੇਸ਼ਨ ਆਲਸੋ ਤਾਂ ਉਹ ਸਾਰਾ ਇਜ਼ ਅ ਪਾਰਟ ਆਫ ਇਟ ਟੂ ਇਹ ਸਿਰਫ ਆਪਣਾ ਜੋ ਸਟੇਜ ਤੇ ਆਪਾਂ ਇੰਜੋਏ ਕਰਕੇ ਚਲੇ ਗਏ ਇਟਸ ਨਾਟ ਜਸਟ ਦੈਟ ਮੈਂ ਚਾਹੁੰਦੀ ਹਾਂ ਕਿ ਲੜਕੀਆਂ ਨੂੰ ਓਵਰਆਲ ਗਰੋਥ ਮਿਲੇ ਐਨਹਾਂਸਮੈਂਟ ਮਿਲੇ ਆਪਣੇ ਸਕਿੱਲਸ ਦੇ ਵਿੱਚ ਆਪਣੇ ਟੈਲੈਂਟ ਦੇ ਵਿੱਚ ਹਰ ਤਰ੍ਹਾਂ ਵਿੱਚ ਸੋ ਦੈਟਸ ਆਲ ਵੀ ਡੂਇੰਗ ਕੀ ਕੁਝ ਅਜਿਹਾ ਵੀ ਹੋਏਗਾ ਕਿ ਜਿੱਥੇ ਲੜਕੀਆਂ ਨੂੰ ਇਹ ਪਤਾ ਲੱਗੇ ਕਿ ਉਹਨਾਂ ਦੇ ਅੰਦਰ ਕੋਈ ਟੈਲੈਂਟ ਇਸ ਤਰ੍ਹਾਂ ਦਾ ਵੀ ਹੈ ਜਿਹਦੇ ਬਾਰੇ ਉਹਨਾਂ ਨੂੰ ਪਹਿਲਾਂ ਨਹੀਂ ਪਤਾ ਸੀ ਔਰ ਉਸ ਨੂੰ ਨਿਖਾਰਿਆ ਜਾਵੇਗਾ ਆਈ ਐਮ ਹੋਪਿੰਗ ਸੋ ਮੈਨੂੰ ਪਤਾ ਨਹੀਂ ਸੀ ਕਿ ਮੈਂ ਐਕਟਿੰਗ ਕਰ ਸਕਦੀ ਹਾਂ ਜਦੋਂ ਮੈਂ ਨਸੀਬ ਵਿੱਚ ਪਹਿਲੀ ਵਾਰੀ ਐਕਟਿੰਗ ਕੀਤੀ ਹੈ ਜ਼ੀਰੋ ਕਲੂ ਸੋ ਬਹੁਤ ਵਾਰੀ ਨਹੀਂ ਪਤਾ ਹੁੰਦਾ ਆਪਾਂ ਕੀ ਕਰ ਸਕਦੇ ਹਾਂ ਸੋ ਜਦੋਂ ਆਪਾਂ ਸਾਹਮਣੇ ਆਉਂਦੇ ਹਾਂ ਆਪਾਂ ਸਟੈਪ ਅਪ ਕਰ ਦਿੰਦੇ ਹਾਂ ਮੈਂ ਮੰਨਦੀ ਹਾਂ ਲਾਈਫ 'ਚ ਨਾ ਕਿਸਮਤ ਪਰਮਾਤਮਾ ਨੇਚਰ ਯੂਨੀਵਰਸ ਤੁਹਾਡੇ ਕੇ ਦਰਵਾਜ਼ੇ ਖੋਲਦੀ ਹੈ ਤੁਸੀਂ ਬਾਹਰ ਨਾ ਸੋਚੋ ਐਂਟਰ ਇਟ ਜਸਟ ਗੋ ਤਾਂ ਫਿਰ ਉਹਦੇ ਨਾਲ ਤੁਹਾਨੂੰ ਰਿਅਲਾਈਜ਼ ਹੁੰਦਾ ਕਿ ਤੁਹਾਡੇ 'ਚ ਕੀ ਕਾਬਲੀਅਤ ਆਪਾਂ ਨੂੰ ਕੋਈ ਲਿਖਕਰ ਲਿਸਟ ਥੋੜਾ ਮਿਲਦੀ ਹੈ ਕਿ ਯੂ ਕੈਨ ਡੂ ਦਿਸ ਯੂ ਕੈਨ ਡੂ ਦਿਸ ਆਪਾਂ ਨੂੰ ਕੋਈ ਲਿਸਟ ਨਹੀਂ ਮਿਲਦੀ ਸੋ ਜਸਟ ਟ੍ਰਾਈ ਟੂ ਸਟੈਪ ਇਨ ਟੂ ਐਵਰੀ ਡੋਰ ਦੈਟ ਓਪਨਸ ਜੀ ਐਗਜੈਕਟਲੀ ਇਹ ਐਕਚੁਅਲੀ ਸੈਲਫ ਆਬਜ਼ਰਵੇਸ਼ਨ ਦਾ ਵੀ ਇੱਕ ਜ਼ਰੀਆ ਹੈ ਚਲੋ ਕਿਮੀ ਮੈਮ ਵਨਸ ਅਗੇਨ ਆਪਾਂ ਨੂੰ ਇੱਕ ਹੋਰ ਛੋਟੇ ਜਿਹੇ ਬ੍ਰੇਕ ਲੈਣਾ ਪੈਣਾ ਸੋ ਚਲੋ ਆਪਾਂ ਇੱਕ ਬ੍ਰੇਕ ਲੈ ਲੈਂਦੇ ਹਾਂ ਅਤੇ ਵਾਪਸ ਮਿਲਦੇ ਹਾਂ ਇਸ ਬ੍ਰੇਕ ਤੋਂ ਬਾਅਦ
एक बारी फिर वेलकम बैक करते हैं आप किमी मैम का। मैम वेलकम बैक। थैंक यू जी, थैंक यू सो मच। मैं हूँ एक गल शेयर करना चाह रही हाँ सारे दे नाल ही जेडे व्यूअर्स ने खास तौर पर उन्होंने लिए और जेडे पार्टिसिपेट नहीं कर पाए, थोड़ा जा लून उन्होंने जख्मा ते मैं पा लगी ये दस के जेडे ऑडिशन आप जस पंजाबी ने शूट किए ने, जो ऑडिशन होए ने इस इवेंट नू लैके, वो बहुत जल्दी ही जस पंजाबी ते टेलीकास्ट होने शुरू हो रहे हैं। नैक्सट वीक तो सारे जने उस उन्होंने ऑडिशन नू देखेंगे और रियलाइज करेंगे कि उन्होंने की मिस किया। सच्ची नोट पा रहे हो, बिल्कुल नोट पा रहे हो है ना। तो मैं पहले दस दी थोड़ा जा हो सकता भी तिखा लगे पर मजेदार होएगा। किमी मैम 16 तरीक दिया की तैयारियां ने खास तौर पे 16 अक्टूबर दिया? 16 अक्टूबर दिया अनलिमिटेड तैयारियां ने। मैं मजाक कर दिंदे सारे मैनू कहंदे कि बहुत बहुत कम है। मैं क्या है ना भी जो अपन डिनर ते चार फैमिलीज इनवाइट करते हैं है ना, किसी ने डिनर ते आना तो कितनी भजदड़ हो जाती है, वो की बनाना वा कितों आना वा, वो जी सोडा है कि नहीं, बर्फ है लाइक इनसेन राइट, आ प्लेटा है सारा कुछ ना, ओदे लिए कितना रौला पै जाता है। तो जो अपना इवेंट है 700 तो उपर लोग आने हैं, you can imagine multiply that by 700 my god bilkul bahut zyada taiyariyan puriyan chal rahi hain ne, par sadi fortunately team bahut achhi hai, bade vadiya tarike naal puri you know ticket distribution te udhar utthe pageant de upar stage decoration sara kuch sara kuch bada sona plan ho raha hai, apan lighting bahut soni kar rahe hain, bahut hi khoobsurat excited जी। ते ओ जिहड़े 700 लोग होणगे ओ सारियां दियां नजरां स्टेज तक किवें पहुंचणगियां? साफ साडा ऑडिटोरियम हैगा काफी अच्छा ते उत्थे असाइंड सीटिंग होएगी और बिल्कुल प्रॉपर जिवें हाई स्टैंडर्ड शोज ते हुंदा वा अशर होणगे जिहड़े उन्नू सीट ते जाके बिठाणगे कि आ जी थोड़ी सीट है ये इदां हो। आपां ना ट्राई करांगे वी रौला ना पवे, सारा उल्टा पुल्टा रल गए सिस्टमैटिक तरीके नाल। जी जी जी, यानी कि वड्डियां स्क्रीन्स जिहड़ियां ने बकायदा जगह जगह लगियां होणगियां सो दैट विजिबल जिहड़ा सब नू हो सके। ओके अच्छा मैम, टिकट्स दे लई थानू कदे कोई सिफारिश वाली कॉल नहीं आई? बिकॉज इधर हुंदा ते बहुत आउणियां ही उधर दा मैनूं पता नहीं। ਟਿਕਟਸ ਤਾਂ ਸਿੰਪਲ ਹੈਗਾ ਕਿ ਸਾਡੀ ਸਰਟਨ ਅਮਾਉਂਟ ਆਫ ਟਿਕਟਸ ਅਸੀਂ ਰੱਖੀਆਂ ਹੋਈਆਂ ਨੇ ਜਿਹੜੀਆਂ ਸਪਾਂਸਰਸ ਲਈ ਨੇ, ਤੇ ਸਰਟਨ ਅਮਾਉਂਟ ਆਫ ਟਿਕਟਸ ਅਸੀਂ ਰੱਖੀਆਂ ਹੋਈਆਂ ਨੇ ਜਿਹੜੀਆਂ ਕਿ ਸਾਡੀਆਂ ਜਿਹੜੀਆਂ ਪਾਰਟਿਸਿਪੈਂਟਸ ਨੇ ਤੇ ਬੱਚੇ ਪਾਰਟਿਸਿਪੇਟ ਕਰ ਰਹੇ ਆ ਇਹਨਾਂ ਦੀ ਫੈਮਿਲੀਜ਼ ਲਈ, ਕਿ ਤਾਂ ਕਿ ਕਿਉਂਕਿ ਕਾਫੀ ਫਟਾਫਟ ਟਿਕਟਸ ਵੀ ਵਿਕ ਰਹੀਆਂ ਨੇ ਤੇ ਮੈਂ ਚਾਹੁੰਦੀ ਨਹੀਂ ਕਿ ਜ਼ਿਆਦਾ ਵਿਕ ਜਾਣ ਤੇ ਇਹਨਾਂ ਨੂੰ ਮਿਲਣ ਨਾ, ਤਾਂ ਬਿਲਕੁਲ ਉਹ ਸਾਰਾ ਅਸੀਂ ਰੱਖਿਆ ਹੋਇਆ ਤੇ ਸਿਫਾਰਿਸ਼ ਤੇ ਉਹ ਬਿਲਕੁਲ ਹੈਗੀਆਂ ਨੇ ਸਿਫਾਰਿਸ਼ਾਂ, ਉਹ ਬਿਲਕੁਲ ਟਿਕਟਾਂ ਮੇਰੇ ਕੋਲ ਨੇ ਸਿਸਟਮੈਟਿਕ ਤਰੀਕੇ ਨਾਲ ਹੋਏਗਾ ਔਰ ਸ਼ੋਅ ਦੇ ਵਿੱਚ ਜਿੰਨੇ ਮਰਜ਼ੀ ਆ ਸਕਦੇ ਨੇ, ਜਿੰਨੇ ਮਰਜ਼ੀ ਚਾਹੁਣ ਟਿਕਟਸ ਲੈਣ ਤੇ ਜ਼ਰੂਰ ਕਿਉਂਕਿ ਬਹੁਤ ਵਾਰੀ ਏਦਾਂ ਹੁੰਦਾ ਲੋਕ ਟਿਕਟ ਲੈ ਲੈਂਦੇ ਨੇ ਉਸ ਤੋਂ ਬਾਅਦ ਉੱਥੇ ਇਵੈਂਟ ਤੇ ਪਹੁੰਚਦੇ ਨੇ, ਅਸੀਂ ਨੀ ਠਾਕਣੀ ਉੱਥੇ ਜਾ ਕੇ, ਫਿਰ ਉਹ ਕਹਿੰਦੇ ਜੀ ਸਾਡੀ ਟਿਕਟ ਘਰੇ ਰਹਿ ਗਈ, ਅਸੀਂ ਭੁੱਲਿਆ ਜੀ ਉਹਨੇ ਪਰਸ ਚ ਨੀ ਪਾਏ, ਉਹ ਕਿਸੇ ਨੇ ਮੇਰੇ ਜੀ ਕਾਲ ਤੇ ਹੋਣਗੀਆਂ ਜਦੋਂ ਆਉਣਗੇ ਰੈਡ ਕਾਰਪੇਟ ਸਟਾਰਟ ਹੋਗਾ, ਉਹਨਾਂ ਨੂੰ ਉੱਥੇ ਟਿਕਟ ਮਿਲ ਜਾਣਗੀਆਂ, ਉੱਥੇ ਉਹਨਾਂ ਦੇ ਬੈਂਡ ਲੱਗ ਜਾਣਗੇ ਕਿ ਜੀ ਆਹ ਜਗ੍ਹਾ ਤੇ ਬੈਠਣਗੇ ਅੰਦਰ ਸਰ, ਸੋ ਉਦਾਂ ਹੀ ਕਰ ਰਹੇ। ਇਹ ਨਹੀਂ ਪੋਸੀਬਲ ਕਿ ਜਿਹੜੀਆਂ ਟਿਕਟਸ ਤੁਸੀਂ ਉਹਨਾਂ ਨੂੰ ਦੇਣੀਆਂ ਨੇ ਉਹ ਆਨਲਾਈਨ ਉਹਨਾਂ ਦੇ ਮੋਬਾਈਲ ਫੋਨਸ ਤੇ ਜਾਂ ਅਦਰਵਾਈਜ਼ ਵੀ ਭੇਜੀਆਂ ਜਾ ਸਕਣ, ਈਮੇਲ ਤੇ ਵੀ ਉਹ ਜਿਹੜਾ ਸਕਿਊਜ਼ ਦਾ ਟਿਕਟ ਘਰ ਰਹਿਣ ਵਾਲਾ ਉਹ ਰਹਿ ਨਾ ਜਾਵੇ? ਬਿਲਕੁਲ, ਅਸੀਂ ਮੋਬਾਈਲ ਤੇ ਵੀ ਭੇਜ ਰਹੇ ਹਾਂ ਉਹਨਾਂ ਨੂੰ, ਟੈਕਸਟ ਕਰਾਂਗੇ ਕਨਫਰਮੇਸ਼ਨ ਦਾ, ਉਹਨਾਂ ਸਾਰਿਆਂ ਨੂੰ ਮੋਬਾਈਲ ਫੋਨ ਤੇ ਕਨਫਰਮੇਸ਼ਨਸ ਮਿਲ ਰਹੀਆਂ, ਸੋ ਵਿਚ ਇਜ਼ ਲਾਈਕ ਦ ਟਿਕਟ, ਪਰ ਜਦੋਂ ਉੱਥੇ ਪਹੁੰਚਣਗੇ ਫਿਰ ਉਹਨਾਂ ਦੇ ਬੈਂਡ ਲੱਗ ਜਾਏਗਾ, ਸੋ ਦਿਖਾਣ ਵੀ ਜੀ ਆ ਸਾਡੀ ਕਨਫਰਮੇਸ਼ਨ ਹੈ ਦੈਟਸ ਇਟ, ਕਿਉਂਕਿ ਉਹ ਹੁੰਦਾ ਨਾ ਇੱਕ ਬੜਾ ਸੋਹਣਾ ਜਿਹਾ ਲਗਾ ਦਿੰਦੇ ਤਾਂ ਫਿਰ ਪਤਾ ਹੁੰਦਾ ਕਿ ਕਿਹੜੀ ਕਿੱਥੇ ਜਾਣਾ, ਕਿੱਥੇ ਇਹ ਵੀ ਆਈ ਪੀ ਨੇ, ਵੀ ਆਈ ਪੀ ਨੇ ਹੈ ਨਾ।
ਇਹਨਾਂ ਦੀ ਐਂਟਰੀ ਅਲਾਊਡ ਹੈ। ਅੱਛਾ ਕਿਮੀ ਮੈਮ, ਇਹ ਤਾਂ ਹੋ ਗਿਆ ਕਿ ਟਿਕਟਸ ਦੇ ਲਈ ਜਿਹੜੀ ਫੀਸ ਹੈ ਉਹ ਨੋਮੀਨਲ ਫੀਸ ਹੈ, ਔਰ ਨੋਮੀਨਲ ਫੀਸ ਸਾਰੇ ਦੇ ਕੇ ਆਰਾਮ ਨਾਲ ਦੇਖ ਸਕਦੇ ਨੇ ਪੂਰਾ ਇਵੈਂਟ। ਬਟ ਕੀ ਰਿਹਰਸਲਸ ਦੇ ਲਈ ਜਿਹੜੇ ਪਾਰਟਿਸਪੈਂਟਸ ਹੋਏ ਨੇ, ਕੁਆਲੀਫਾਈ ਹੋਏ ਨੇ, ਉਹਨਾਂ ਦੇ ਲਈ ਵੀ ਕੋਈ ਫੀਸ ਰੱਖੀ ਗਈ ਹੈ? ਰਿਹਰਸਲਸ ਦੀ ਕੋਈ ਫੀਸ ਨਹੀਂ ਹੈ। ਮਤਲਬ ਜੇ ਕੋਈ ਰਿਹਰਸਲ ਦੇਖਣਾ ਚਾਹੁੰਦਾ ਉਹਦੇ ਲਈ ਨਹੀਂ, ਨਹੀਂ ਉਹਦੇ ਲਈ ਕੋਈ, ਉਹਦੇ ਲਈ ਅਸੀਂ ਐਕਚੁਅਲੀ ਕਿਸੇ ਨੂੰ ਵੀ ਅਲਾਊਡ ਨਹੀਂ ਕਰ ਰਹੇ। ਓਕੇ, ਸਿਵਾਏ ਪਾਰਟਿਸਪੈਂਟਸ ਦੇ ਬਾਹਰੋਂ ਨਹੀਂ ਲੋਕ ਆ ਸਕਦੇ, ਕਿਉਂਕਿ ਇਹ ਸਾਡਾ, ਮੈਂ ਸੋਚਦੀ ਹਾਂ ਵੀ ਇਹ ਸਾਡਾ ਜਿਹੜਾ ਇਵੈਂਟ ਹੈਗਾ ਉਹਦੀ ਮੇਨ ਚੀਜ਼ ਹੈਗੀ ਹੈ, ਤਾਂ ਅਸੀਂ ਬਾਹਰੋਂ ਨਹੀਂ ਅਲਾਊਡ ਕਰ ਰਹੇ। ਸਿਰਫ ਜਿਹੜਾ ਟੈਲੈਂਟ ਰਾਊਂਡ ਹੋ ਰਿਹਾ ਉਹਦੇ ਲਈ ਅਲਾਊਡ ਹੈ ਇਹਨਾਂ ਸਾਰੇ ਨੂੰ, ਸਾਰੀਆਂ ਪਾਰਟਿਸਪੈਂਟਸ ਨੂੰ, ਆਪਣੀਆਂ ਫੈਮਿਲੀਜ਼ ਨੂੰ, ਫਰੈਂਡਸ ਨੂੰ ਬੁਲਾਉਣ ਦਾ। ਉੱਥੇ ਪ੍ਰੋਪਰ ਲੰਚ ਸਰਵ ਕੀਤਾ ਜਾਏਗਾ, ਉਹ ਬਿਲਕੁਲ ਹੀ ਆ ਕੇ ਬੈਠ ਸਕਦੇ ਨੇ ਆਡੀਅੰਸ, ਉਹਦੀ ਫੀਸ ਕੋਈ ਨਹੀਂ। ਔਰ ਤੁਸੀਂ ਸਟੇਜ ਰਿਹਰਸਲ ਦੇ ਲਈ ਵੀ, ਸਟੇਜ ਰਿਹਰਸਲ ਲਈ ਵੀ ਸੇਮ ਰੂਲ ਹੈ? ਹਾਂਜੀ, ਸਟੇਜ ਰਿਹਰਸਲ ਲਈ ਵੀ। ਓਕੇ, ਅੱਛਾ ਹੁਣ ਇੱਕ ਮੁੱਦੇ ਦੀ ਗੱਲ ਕਰਾਂ, ਮਤਲਬ ਸਿੱਧੀ ਸਿੱਧੀ, ਪ੍ਰਾਈਜ਼ ਕਿਹੜੇ ਮਿਲਣਗੇ? ਪ੍ਰਾਈਜ਼ ਦੱਸੋ, ਕਰਾਊਨ ਤੋਂ ਇਲਾਵਾ ਹੋਰ ਕੀ? ਕੈਸ਼ ਪ੍ਰਾਈਜ਼ਸ ਨੇ, ਜਿਵੇਂ ਜਿਹੜੀਆਂ ਕਿ ਮੇਨ ਕੁਇਨਸ ਹੋਣਗੇ ਵਿਨਰ, ਸਾਰਿਆਂ ਨੂੰ $1,000 ਕੈਸ਼ ਮਿਲੂਗਾ, ਤੇ ਦੂਸਰਿਆਂ ਨੂੰ 500 500, ਤੇ ਨਾਲ ਦੀ ਨਾਲ ਇਹਨਾਂ ਨੂੰ ਏਅਰ ਟਿਕਟ ਟੂ ਇੰਡੀਆ, ਤੇ ਹੋਰ ਬਥੇਰੇ ਲਿਕ ਸਪਾ ਪੈਕੇਜਸ $600 ਦੇ, ਬੈਗਸ ਵਗੈਰਾ, ਹੋਰ ਬਥੇਰੇ ਪ੍ਰਾਈਜ਼ਸ ਨੇ। ਜਿਹੜਾ ਪ੍ਰਾਈਜ਼ਸ ਲਈ ਤਾਂ ਸਪੌਂਸਰਸ ਕਾਫੀ ਕਾਫੀ ਅੱਗੇ ਆਏ ਹੋਏ ਨੇ ਕਿ ਜੀ ਸਾਡੇ ਵੱਲੋਂ ਹਾਂ, ਸਾਡੇ ਵੱਲੋਂ ਹਾਂ ਈਅਰਿੰਗ, ਸਾਡੇ ਵੱਲੋਂ ਹਾਂ ਜੂਲਰੀ, ਸੋ ਉਹਦੀ ਅਸੀਂ ਪੂਰੀ ਲਿਸਟ ਬਣਾ ਰਹੇ ਹਾਲੇ, ਦੈਟਸ ਅ ਲੌਂਗ ਲਿਸਟ, ਸੋ ਇਟਸ ਗੁੱਡ ਜੀ। ਅੱਛਾ, ਓ ਮਾਈ ਗੋਡ, ਇੱਕ ਕੁਐਸਚਨ ਹੋਰ ਆਉਣ ਲੱਗਾ ਸੀ, ਬਟ ਉਸ ਤੋਂ ਪਹਿਲਾਂ ਫਿਰ ਇੱਕ ਬ੍ਰੇਕ ਆ ਗਿਆ, ਸੋ ਚਲੋ ਇੱਕ ਵਾਰੀ ਫਿਰ ਬ੍ਰੇਕ ਲੈ ਲੈਂਦੇ ਹਾਂ ਜੀ। ਐਕਚੁਅਲ ਦੇ ਵਿੱਚ ਜਦੋਂ ਦਿਲਚਸਪ ਜੀ ਗੱਲਬਾਤ ਚੱਲ ਰਹੀ ਹੋਵੇ ਨਾ, ਫਿਰ ਖਾਸ ਤੌਰ 'ਤੇ ਗਿਫਟ ਵਾਲੀ, ਫਿਰ ਲੱਗਦਾ ਨਹੀਂ ਹਜੇ ਬ੍ਰੇਕ ਨਹੀਂ ਆਉਣਾ ਚਾਹੀਦਾ। ਚਲੋ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਆਪਾਂ ਬ੍ਰੇਕ ਲੈ ਲੈਂਦੇ ਹਾਂ ਅਤੇ ਫਿਰ ਇਹੀ ਗੱਲਬਾਤ ਆਪਾਂ ਕੰਟੀਨਿਊ ਕਰਦੇ ਹਾਂ। ਵੈਲਕਮ ਬੈਕ ਵੰਸ ਅਗੇਨ, ਬ੍ਰੇਕ ਤੋਂ ਬਾਅਦ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ, ਅਤੇ ਵਕਤ ਸੱਚੀ ਭੱਜਾ ਜਾ ਰਿਹਾ, ਬਹੁਤ ਥੋੜ੍ਹਾ ਵਕਤ ਰਹਿ ਗਿਆ। ਖੈਰ ਗੱਲਾਂ ਜਿਹੜੀਆਂ ਨੇ, ਜਦੋਂ ਆਪਾਂ ਐਂ, ਵੈਸੇ ਵੀ ਕਹਿੰਦੇ ਹੁੰਦੇ ਨੇ ਕਿ ਜਦੋਂ ਦੋ ਕੁੜੀਆਂ ਬਹਿ ਜਾਂਦੀਆਂ ਨੇ ਗੱਲਾਂ ਵੈਸੇ ਨਹੀਂ ਮੁੱਕਦੀਆਂ, ਅਤੇ ਅੱਜ ਦਾ ਇਹ ਸ਼ੋਅ ਜਿਹੜਾ ਸਬੂਤ ਆ ਇਸ ਗੱਲ ਦਾ। ਚਲੋ ਵੈਲਕਮ ਬੈਕ, ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਕਿਮੀ ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਮੈਂ ਠੀਕ ਕਿਹਾ ਨਾ? ਗ੍ਰੇਟ ਟੂ ਬੀ ਬੈਕ ਜੀ। ਅੱਛਾ ਮੈਮ, ਇੱਕ ਕਾਲ ਹੈਗੀ ਹੈ, ਪਹਿਲਾਂ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ, ਫਿਰ ਗੱਲ ਕੰਟੀਨਿਊ ਕਰਦੇ ਹਾਂ ਆਪਣੀ ਆਪਾਂ। ਹੈਲੋ, ਹੈਲੋ, ਹਾਂਜੀ ਵਰਿੰਦਰ ਜੀ, ਸਤਿ ਸ਼੍ਰੀ ਅਕਾਲ, ਤੇ ਕੀ ਵਰਮਾ ਜੀ, ਤਾਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਸਤਿ ਸ਼੍ਰੀ ਅਕਾਲ, ਮੈਂ ਕੈਲੀਫੋਰਨੀਆ ਤੋਂ ਬੋਲਦੀ ਹਾਂ। ਮੈਂ ਇੰਨਾ ਕੁ ਪੁੱਛਣਾ ਚਾਹੁੰਦੀ ਸੀ ਇਹਨਾਂ ਨੂੰ ਕਿ ਵੀ ਜੇ ਤੁਸੀਂ ਜਿਹੜਾ ਪ੍ਰੋਗਰਾਮ ਕਰ ਰਹੇ ਨੇ ਉੱਥੇ ਵੀ ਬੱਚੀਆਂ ਦਾ ਜਾਂ ਆਪਣੀਆਂ ਲੜਕੀਆਂ ਦਾ, ਵੀ ਉਹ ਉਹਨਾਂ ਦਾ ਪਰਿਵਾਰ ਵੀ ਵੇਖ ਸਕਦਾ ਉੱਥੇ ਜਾ ਕੇ, ਕਿ ਜਾਂ ਅਸੀਂ ਆਮ ਲੋਕ ਵੀ ਜਾ ਸਕਦੇ ਹਾਂ? ਜੀ ਆਮ ਜਾ ਸਕਦੇ ਹਾਂ, ਆਮ ਲੋਕੀ ਜੇ ਸਾਡੇ ਵਰਗਿਆਂ ਦਾ ਜੀ ਕਰਦਾ ਉੱਥੇ ਜਾ ਕੇ ਵੇਖਣ ਨੂੰ, ਤੇ ਉਹਦੇ ਲਈ ਸਾਨੂੰ ਕੀ ਕੁਛ ਕਰਨਾ ਚਾਹੀਦਾ, ਪਲੀਜ਼ ਦੱਸ ਸਕਦੇ ਹੋ? ਜੀ ਕਿਮੀ ਮੈਮ, ਇਹ ਸਵਾਲ ਹੈ ਜੀ, ਕੀ ਕਹਿਣਾ ਚਾਹੁੰਦੇ? ਉਹ ਪੁੱਛ ਰਹੇ ਕਿ ਉਹ ਲੋਕ ਆ ਸਕਦੇ ਨੇ ਸ਼ੋਅ ਦੇਖਣ? ਜੀ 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 ਜੀ, ਔਰ ਜੇ ਆ ਸਕਦੇ ਨੇ ਤੇ ਕੀ ਫਾਰਮੈਲਿਟੀਜ਼ ਨੇ ਉਹਨਾਂ ਦੇ ਲਈ ਉੱਥੇ ਆਉਣ ਵਾਸਤੇ? ਤੁਸੀਂ ਸ਼ੋਅ ਦੇ ਕੋਈ ਫਾਰਮੈਲਿਟੀ ਨਹੀਂ, ਸੋਹਣੇ ਜਿਹੇ ਤਿਆਰ ਹੋ ਕੇ ਪਹੁੰਚੋ, ਦੈਟਸ ਇਟ ਜੀ। ਬਾਕੀ ਟਿਕਟ ਲਓ, ਯੂਰੋ ਤੇ ਟਿਕਟਸ ਅਵੇਲੇਬਲ ਨੇ, ਤੁਸੀਂ ਬਿਲਕੁਲ ਟਿਕਟ ਲਓ ਤੇ ਉੱਥੇ ਪਹੁੰਚੋ। ਇਹ ਗੱਲ ਯਾਦ ਰੱਖਿਓ, ਜਦ ਤੁਸੀਂ ਸ਼ੋਅ ਦੇਖਣ ਆਓਗੇ ਸਾਡਾ ਉੱਥੇ ਪੂਰਾ ਕੈਮਰਾ ਕਰੂ ਹੋਊਗਾ ਜਸਟ ਟੀਵੀ ਦਾ, ਤੇ ਤੁਸੀਂ ਇੱਥੇ ਰੈੱਡ ਕਾਰਪੇਟ ਤੇ ਆਓਗੇ ਤਾਂ ਡੈਫੀਨੇਟਲੀ ਪੂਰੀ ਟੌਰ ਕੱਢ ਕੇ ਆਉਣਾ, ਠੀਕ ਹੈ? ਕੀ ਬਾਤ ਹੈ, ਜਸ ਕਮ, ਤੁਸੀਂ ਮਿਲੋਗੇ ਨਾ ਸਭ ਨੂੰ। ਐਕਚੁਅਲ ਦੇ ਵਿੱਚ ਮੇਨ ਮੁੱਦਾ ਇਹ ਹੈ, ਸਾਰੇ ਆਡੀਅੰਸ ਜਿੰਨੇ ਲੋਕ ਆਉਣਗੇ ਸਾਰਿਆਂ ਨੂੰ ਮਿਲਾ। ਓਕੇ, ਚਲੋ ਆਈ ਹੋਪ ਕਿ ਮੈਮ ਤੁਹਾਨੂੰ ਤੁਹਾਡੇ ਸਵਾਲ ਦਾ ਜਿਹੜਾ ਜਵਾਬ ਆ ਉਹ ਮਿਲ ਗਿਆ। ਅਦਰਵਾਈਜ਼ ਇਨ ਕੇਸ ਫਿਰ ਵੀ ਕੋਈ ਡਾਊਟ ਜੇਕਰ ਤੁਹਾਨੂੰ ਰਹਿ ਗਿਆ, ਤਾਂ ਤੁਸੀਂ ਆਪਣੀ ਜਿਹੜੀ ਈਮੇਲ ਆਈਡੀ ਹੈਗੀ ਆ, ਔਰ ਈਵਨ ਵੈਬਸਾਈਟ ਜਿਹੜੀ ਆ ਉਹ ਸਕਰੀਨ 'ਤੇ ਆ ਰਹੀ ਹੈ, ਤੁਸੀਂ ਨੋਟ ਕਰ ਸਕਦੇ ਹੋ, ਨੰਬਰ ਨੋਟ ਕਰ ਸਕਦੇ ਹੋ, ਔਰ ਫੋਨ ਵੀ ਕਰ ਸਕਦੇ ਹੋ, ਈਮੇਲ 'ਤੇ ਵੀ ਪਤਾ ਕਰ ਸਕਦੇ ਹੋ। ਅੱਛਾ ਮੈਮ, ਜਦੋਂ ਤੁਸੀਂ ਸਪੋਂਸਰਸ ਨੂੰ ਮਿਲੋ, ਤੁਸੀਂ ਜ਼ਿਕਰ ਕੀਤਾ ਕਿ ਜਿੰਨੇ ਵੀ ਸਪੋਂਸਰਸ ਨੇ ਉਹ ਆਪ ਬਹੁਤ ਐਕਸਾਈਟਡ ਨੇ ਇਸ ਇਵੈਂਟ ਨੂੰ ਲੈ ਕੇ, ਉਹਨਾਂ ਦੀ ਐਕਸਾਈਟਮੈਂਟ ਔਰ ਪਾਰਟਿਸਪੈਂਟਸ ਦੀ ਐਕਸਾਈਟਮੈਂਟ ਦੇਖ ਕੇ ਤੁਹਾਨੂੰ ਕੀ ਲੱਗਦਾ ਕਿ 6 ਮਹੀਨੇ ਸੌਖੇ ਨਿਕਲ ਜਾਣਗੇ, ਜਾਂ ਹੋ ਸਕਦਾ ਕਿ 2-3 ਮਹੀਨੇ ਬਾਅਦ ਵੀ ਪਤਾ ਲੱਗੇ ਕਿ ਮੀ ਵਰਮਾ ਪ੍ਰੋਡਕਸ਼ਨ ਪਲੱਸ ਜਸ ਪੰਜਾਬੀ ਇਨ ਕੋਲੈਬੋਰੇਸ਼ਨ ਆਪਾਂ ਇੱਕ ਹੋਰ ਇਵੈਂਟ ਲੈ ਕੇ ਆ ਰਹੇ ਹਾਂ 2-3 ਮਹੀਨੇ ਬਾਅਦ ਹੀ ਇੰਨਾ ਜ਼ਿਆਦਾ ਕੰਮ, ਫਿਰ ਤਾਂ ਓ ਗੋਡ ਆਈ ਹੋਪ ਕਿ 6 ਮਹੀਨੇ ਲੰਘ ਜਾਣ, ਪਰ ਨਹੀਂ ਲੰਘੇ ਤਾਂ ਕੋਈ ਗੱਲ ਨਹੀਂ, ਆਪਾਂ ਛੇਤੀ ਕਰ ਲਾਂਗੇ, ਨੋ ਬਿਗ ਡੀਲ। ਪਰ ਨਾ ਸਪੌਂਸਰਸ ਬਹੁਤ ਹੀ ਐਕਸਾਈਟਿਡ ਨੇ, ਕਿਉਂਕਿ ਇਹ ਬਹੁਤ ਅੱਛਾ ਮੌਕਾ ਉਹਨਾਂ ਕੋਲ ਦੁਨੀਆਂ ਦੇ ਅੱਗੇ ਆਉਣ ਦਾ, ਕਿਉਂਕਿ ਆਪਣਾ
ਕਵਰੇਜ ਹੋਏਗੀ ਜਸਟ ਪੰਜਾਬੀ ਤੇ ਤੇ ਫਿਰ ਯੂਟਿਊਬ ਤੇ ਚੱਲਦਾ ਰਹੇਗਾ ਹਾਂ ਔਰ ਹਮੇਸ਼ਾ ਲੇਕਿਨ ਉਹ ਜਿਹੜੀ ਵੀ ਸਪਾਂਸਰ ਕਰਨਗੇ ਉਹਨਾਂ ਨੂੰ ਅਸੀਂ ਸਟੇਜ ਤੇ ਬੁਲਾਵਾਂਗੇ ਉਹਨਾਂ ਨੂੰ ਪੂਰਾ ਮਾਣ ਸਨਮਾਨ ਕਰਾਂਗੇ ਜੀ ਤਾਂ ਨੱਚੇ ਦੇ ਵੈਰੀ ਐਕਸਾਈਟਡ ਔਰ ਪੂਰਾ ਉਹਦਾ ਸ਼ੋ ਹੋਗਾ ਕਿ ਸਾਡੀ ਇਸ ਇਵੈਂਟ ਦੀ ਜਿਹੜਾ ਕਿ ਔਰਤਾਂ ਲਈ ਇਵੈਂਟ ਹੈਗਾ ਵਾ ਜਿਹੜਾ ਕਿ ਮਿਸ ਐਂਡ ਮਿਸਿਸ ਪੰਜਾਬਨ ਯੂਐਸਏ ਇਹਦੇ ਵਿੱਚ ਇਸ ਕੰਪਨੀ ਦੀ ਸਪੋਰਟ ਹੈ ਤਾਂ ਉਹ ਓਵਰਆਲ ਨਾ ਕੰਪਨੀ ਦੀ ਇਮੇਜ ਲਈ ਵੀ ਬਹੁਤ ਅੱਛਾ ਹੁੰਦਾ ਤਾਂ ਇਟਸ ਰੀਅਲੀ ਗੁੱਡ ਸਾਰਿਆਂ ਨੂੰ ਬਹੁਤ ਅੱਛਾ ਲੱਗਦਾ ਜੀ ਡੈਫੀਨੇਟਲੀ ਡੈਫੀਨੇਟਲੀ ਅੱਛਾ ਮੈਮ ਆਪਣੇ ਕੋਲ ਸਿਰਫ ਇੱਕ ਮਿੰਟ ਰਹਿ ਗਿਆ ਆ ਸੋ ਮੈਂ ਇਹੀ ਕਹਿ ਸਕਦੀ ਹਾਂ ਕਿ ਹੁਣ ਜਾਂਦੇ ਜਾਂਦੇ ਜਿਹੜੇ ਸਾਡੇ ਫਿਨੈਲੇ 'ਚ ਪਹੁੰਚਣ ਵਾਲੇ ਲੋਕ ਨੇ ਸਾਡੇ ਪਾਰਟਿਸਪੈਂਟਸ ਨੇ ਉਹਨਾਂ ਨੂੰ ਤੁਸੀਂ ਕੀ ਮੈਸੇਜ ਜਿਹੜਾ ਉਹ ਦੇਣਾ ਚਾਹੋਗੇ ਮੈਂ ਸਾਰਿਆਂ ਨੂੰ ਕਹੂੰਗੀ ਕਿ ਜੀ ਪਲੀਜ਼ ਸਾਨੂੰ ਆ ਕੇ ਮਿਲੋ ਤੁਸੀਂ ਟਿਕਟਾਂ ਲਓ ਸ਼ੋ ਦੇਖਣ ਆਓ ਤੇ ਪੂਰੀ ਟੌਪ ਕਰਕੇ ਆਓ ਜਦੋਂ ਤੁਸੀਂ ਆਓਗੇ ਸਟੇਜ ਤੇ ਪਾਰਟਿਸਪੈਂਟਸ ਆਉਣਗੀਆਂ ਦਿਲ ਖੋਲ ਕੇ ਤਾੜੀਆਂ ਵਜਾਉਣੀਆਂ ਨੇ ਤਾਂ ਕਿ ਉਹਨਾਂ ਨੂੰ ਆਪਾਂ ਉਹਨਾਂ ਦੀ ਹੌਸਲਾ ਅਫਜ਼ਾਈ ਕਰ ਸਕੀਏ ਇਹ ਨਾਰਮਲ ਹੁੰਦਾ ਵਾ ਜਿਹੜੀ ਆਡੀਅੰਸ ਹੁੰਦੀ ਹੈ ਉਹਦੀ ਵੱਡੀ ਰਿਸਪੋਂਸਿਬਿਲਿਟੀ ਹੁੰਦੀ ਹੈ ਕਿ ਸਟੇਜ ਤੇ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਚਾਂਸ ਅਪ ਰੱਖੇ ਤਾਂ ਇਹ ਬਸ ਤੁਸੀਂ ਹਨਾ ਪੂਰਾ ਖਾ ਪੀ ਕੇ ਆਉਣਾ ਪੂਰੇ ਜ਼ੋਰ ਨਾਲ ਮਤਲਬ ਇਹਦਾ ਮਤਲਬ ਇਹ ਨਾ ਸਮਝਿਆ ਜਾਵੇ ਕਿ ਖਾਣ ਪੀਣ ਲਈ ਤੁਹਾਨੂੰ ਇਵੈਂਟ ਤੇ ਕੁਝ ਨਹੀਂ ਮਿਲੇਗਾ ਬਕਾਇਦਾ એનર્ਜੀ ਨੂੰ ਮੇਨਟੇਨ ਰੱਖਿਆ ਜਾਏਗਾ ਓਕੇ ਅੱਛਾ ਥੋੜਾ ਜਿਹਾ ਇੱਕ ਇੱਕ ਦੁੱਖ ਦੀ ਅੱਗ ਵਾਲੀ ਗੱਲ ਵੀ ਕਰ ਲਈ ਹੁਣ ਜਿਹੜੇ ਲੋਕ ਇਸ ਵਾਰ ਪਾਰਟਿਸਿਪੇਟ ਨਹੀਂ ਕਰ ਪਾਏ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਇਹ ਕਹੂੰਗੀ ਕਿ ਹੁਣ ਵੀ ਉਹ ਸਾਨੂੰ ਕੰਟੈਕਟ ਕਰਨ ਐਪਲੀਕੇਸ਼ਨ ਭਰਨ ਹੁਣ ਨਹੀਂ ਕਰ ਸਕੀ ਤਾਂ ਥੋੜੇ ਮਹੀਨੇ ਬਾਅਦ ਜਦੋਂ ਅਸੀਂ ਦੂਜਾ ਇਵੈਂਟ ਕਰਾਂਗੇ ਉਦੋਂ ਦਿਲ ਵੀ ਆ ਤਾਂ ਉਹ ਜਾਂ ਐਟਲੀਸਟ ਉਹ ਹੁਣ ਆ ਜਾਣ ਆ ਕੇ ਦੇਖਣ ਇਵੈਂਟ ਤਾਂ ਕਿ ਉਹ ਹੋ ਜਾਵੇ ਜੀ ਅੱਛਾ ਮੈਮ ਇਨ ਕੇਸ ਤੁਹਾਡੇ ਕੋਲ ਜਿਹੜੀਆਂ ਤੁਸੀਂ ਵੈਸੇ ਦੱਸਿਆ ਕਿ ਐਪਲੀਕੇਸ਼ਨ ਜਿਹੜੀਆਂ ਨੇ ਆਲਰੇਡੀ ਬਹੁਤ ਜ਼ਿਆਦਾ ਪਹੁੰਚੀਆਂ ਨੇ ਕਿ ਦੁਬਾਰਾ ਜਦੋਂ ਤੁਸੀਂ ਇਹ ਇਵੈਂਟ ਕਰੋਗੇ ਉਹਨਾਂ ਲੋਕਾਂ ਨੂੰ ਕੰਟੈਕਟ ਕੀਤਾ ਜਾਏਗਾ ਜਿਨ੍ਹਾਂ ਨੇ ਇਸ ਵਾਰ ਅਪਲਾਈ ਕੀਤਾ ਔਰ ਉਹ ਰਹਿ ਗਏ ਬਿਲਕੁਲ ਜੀ ਬਿਲਕੁਲ ਆਫ ਕੋਰਸ ਕਰਾਂਗੇ ਸਾਡੀ ਇਹ ਹਿਊਮਨ ਮਤਲਬ ਇਸ ਇਨਸਾਨੀਅਤ ਦੀ ਡਿਊਟੀ ਹੈ ਕਿਉਂਕਿ ਉਹਨਾਂ ਨੇ ਹਨਾ ਮੈਨੂੰ ਲੱਗਦਾ ਕਿ ਉਹ ਲੜਕੀਆਂ ਲੇਡੀਜ਼ ਦੀ ਇੱਛਾ ਸੀਗੀ ਕਿ ਉਹ ਕਰਨ ਉਹ ਨਹੀਂ ਕਰ ਪਾਈਆਂ ਟਾਈਮ ਤੇ ਕੋਈ ਗੱਲ ਨਹੀਂ ਅਸੀਂ ਉਹਨਾਂ ਨੂੰ ਕੰਟੈਕਟ ਕਰਾਂਗੇ ਕਿ ਜੀ ਚਲੋ ਹੁਣ ਕਰਦੇ ਆ ਹਾਂ ਨਾ ਸੱਚ ਗ੍ਰੇਟ ਪੋਜ਼ਿਟਿਵ ਨੋਟ ਚਲੋ ਕਿ ਮੈਮ ਐਕਚੁਅਲ 'ਚ ਸੱਚੀ ਗੱਲਾਂ ਮੇਰੀਆਂ ਹਾਲੇ ਬਹੁਤ ਸਾਰੀਆਂ ਰਹਿ ਗਈਆਂ ਸੀ ਬਟ ਉਮੀਦ ਕਰਦੇ ਹਾਂ ਕਿ ਤੁਹਾਡੇ ਨਾਲ ਇੱਕ ਵਾਰੀ ਫਿਰ ਆਪਣੀ ਜਲਦੀ ਮੁਲਾਕਾਤ ਜਿਹੜੀ ਆ ਉਹ 16 ਅਕਤੂਬਰ ਤੋਂ ਪਹਿਲਾਂ ਪਹਿਲਾਂ ਹੋਏਗੀ ਠੀਕ ਹੈ ਸੋ ਬਾਕੀ ਦੀ ਜਿਹੜੀ ਇਨਫੋਰਮੇਸ਼ਨ ਆਈ ਹੈ ਬਾਕੀ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਇਹ ਆਪਾਂ ਫਿਰ ਜ਼ਰੂਰ ਸਾਂਝੀਆਂ ਕਰਾਂਗੇ ਸਾਰੇ ਦਰਸ਼ਕਾਂ ਦੇ ਨਾਲ ਅੱਜ ਗੱਲਬਾਤ ਕਰਨ ਦੇ ਲਈ ਔਰ ਖੇੜੀ ਦੁਪਹਿਰ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਖਾਸ ਤੌਰ 'ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਮੈਂ ਚਾਹੂੰਗੀ ਕਿ ਤੁਸੀਂ ਵੀ ਪਹੁੰਚੋ ਮੈਡਮ ਇਹ ਜਿਹੜਾ ਕੋਵਿਡ ਵਾਲਾ ਸੀਨ ਚੱਲਿਆ ਮੈਂ ਲੰਬਾ ਸਾਹ ਦੇਖ ਲਿਆ ਨਾ ਤੁਸੀਂ ਨਹੀਂ ਡੈਫੀਨੇਟਲੀ ਇਸ ਵਾਰ ਤਾਂ ਸ਼ਾਇਦ ਨਹੀਂ ਪੋਸੀਬਲ ਹੋ ਪਾਏਗਾ ਬਟ ਡੈਫੀਨੇਟਲੀ ਜਦੋਂ ਵੀ ਨੈਕਸਟ ਟਾਈਮ ਹੋਇਆ ਹੋ ਸਕਦਾ ਕਿ ਸਟੇਜ 'ਤੇ ਤੁਹਾਡੇ ਨਾਲ ਮੈਂ ਹੀ ਖੜੀ ਹੋਵਾਂ ਹੈ ਨਾ ਹੋਪ ਫੋਰ ਦਾ ਬੈਸਟ ਚਲੋ ਥੈਂਕ ਯੂ ਸੋ ਮਚ ਮੈਮ ਥੈਂਕ ਯੂ ਬਹੁਤ ਬਹੁਤ ਸ਼ੁਕਰੀਆ ਜੀ ਸੋ ਚਲੋ ਇਸੇ ਦੇ ਨਾਲ ਹੀ ਮੈਂ ਅਵਰਿੰਦਰ ਕੌਰ ਵੀ ਲੈ ਰਹੀ ਹਾਂ ਇਜਾਜ਼ਤ ਅੱਜ ਦੇ ਇਸ ਖਿੜੀ ਦੁਪਹਿਰ 'ਚੋਂ ਮਿਲਦੇ ਹਾਂ ਜੀ ਆਪਾਂ ਫਿਰ ਕੱਲ੍ਹ ਨੂੰ ਅੱਜ ਦੇ ਲਈ ਇੰਨਾ ਹੀ ਸਤਿ ਸ਼੍ਰੀ ਅਕਾਲ